देश विदेश के सारे ही दर्शकों का तुहाडे अपने सेवक हरप्रीत सिंह मखू वालों दिल दीयां गहराइयां तो स्वागत किया जाता। दर्शकों गलबात करते हैं 1 जून तो करीब 7-8 जून तक के माहौल की की वापरिया की सिक्ख्या लई कित्थों चलिया कित्थे आके खलो गया उस तो बाद की कुछ होया दुनिया के मैसेज छड़न दे विच कामयाब होए या कि बड़िया गल्लां ने पर अज विशेष तौर के उपर संगत की मंग के उपर अज मैं दसना चाहुंदा भी यह सारा साका आखिरकार वापरिया किवें। मेरे नाल ने भाई मुकम सिंह जी जो जून 1984 की लड़ाई वेले अंदर सन बाबा जरनैल सिंह दे नाल सन ते बाबा जरनैल सिंह की दस्तारबंदी तो लैके बाबा जरनैल सिंह की शहादत तक नाल रहे ने। आओ चश्मदीदा दे कोलों जानदे आं साका की सी। सब तो पहले तुहाडे सभना वालों स्वागत करदा मैं वीर जी। वाहिगुरू जी का खालसा वाहिगुरू जी की फतेह। जी भाई साहब जो असी गल करते हैं 1984 के साके की आप कुछ एपीसोड किए हैं वापरिया क्यों अग सुलगी कितों बाबा जरनैल सिंह उभर के किवें आए काफ़ी गल्लां ने जिहड़ियां करीब क्लीयर हो गई। मैं चाहुंदा भी हुण सानूं यह भी जानकारी दे दिओ भी असल दे विच आपां उत्थे किन्नी तरीक नूं तुसीं अंदर पहुँच गए सी किन्नी तो तुहानूं संकेत आउण लग पए सी कि फौज जिहड़ी है चार चफेरे तो घेरा पा रही है ते कदों कदे पता लग गया सी भी हुण ये जिहड़ा काम है शिखर दे उपर पहुँचता जा रहा है। संत जरनैल सिंह ने एक फैडरेशन बनाई सी जिहड़ी सारे पंजाब च फैल गई सी घरां तक पिंडां तक चले गई सी स्कूलां कॉलेजां तक चले गई सी। ये उन्हां दी एक वड्डी वड्डी देण सी जिहड़ी शक्ति उन्हां दे नाल खड़ गई सी। एक धार्मिक शक्ति खड़ी सी एक नौजवानी दी शक्ति आ गई एक उन्हां नाल टकसाल दी शक्ति आ गई एक जन सुधारन खेतीबाड़ी करन वाले लोकां दी नौजवानी दी शक्ति आ गई ते प्रचारक दी शक्ति उन्हां दे कोल सी सारे बंदे जिन्ने पंजाब च उस समय विचरदे सन काल तख्त साहिब तों लैके सारे टकसाल दे विद्यार्थी हुंदे सन ओह जो भी इहो जिहा सी और अकाली दल के सामने वो ते कांग्रेस के सामने वो एक चट्टान की तरह अगे वधदा जा रहा सी। ये सारिया चीज़ां मिल के एक बहुत वड्डी शक्ति का रूप हो गया। निरंकारी दे बारे कुछ ना मीते महीने केस करने उन्होंने निरंकारी नूं झटक दिता रणजीत सिंह काबल सिंह होर सिंह नाल दलबीर सिंह वगैरह काफी सन जिथे जिथे जिवें जिवें ड्यूटी लगी उन्दे नाल उन्हां दी शक्ति होर वधी। उन्हां दी CBI ने उन्होंने वरंट जारी किए अमृतसर आ गए उन्होंने प्रश्न उत्तर जो लिखती होंगे उन्होंने उन्होंने बाखूबी जवाब दिए किसी जी नहीं कहा भी अं नहीं मारिया हाँ यही कहा मतलब जाने के उन्होंने वो शक्ति जी उन्हों की होर वड्डी आई नासी दे विच वो बादल वालों ना मतलब करन दे कारण उन्होंने एक काम यह कर दिता कि उन्होंने कहता भी बाद अकाली दल ने यार धक्का किया कौम ने नुकसान किया MP की इलैक्शन आ गई उदों सरकार ने विचाले मध्यकाली सरकार आ गई सी चरण सिंह टुट गई सी सारे अकालियों नूं सज़ा दित्ती जाए इन्होंने तुड़ खिलारता तुड़दा मुंडा तुड़ चढ़ाई कर चुका है हम तो क्या भी लहना सो मेरा तुड़ जिहड़ा मेरा मित्र सी कौम का वधिया बंदा सी उहदा मुंडा खड़ा उस मुंडे कल्ले नूं जिता दिओ बाकी सारे हरा दिओ 12 दे 12 अकाली हर गए कल्ला लहना सिंह तुड़ जितया बल्ले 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 अच्छा हाँ इन्ना प्रभाव सी इन्ना प्रभाव बनया ना लोगों के देखो उनकी शक्ति नूं किवें अगे एवें अं कह दें उन्हें लैंदा इन्हें लैंदा वह की होया भी सारी पंजाब दे विच उह केंद्र बिंदु बन गए उस तो बाद हर बंदा सोचे कि इहदे बगैर नहीं गुजारा इहदे बगैर गुजारा नहीं वह अपनी शक्ति फैडरेशन की नाल दी नाल उभारी जा रहा सी अपनी एक शक्ति नूं लोकां दे विच लै के जा रहा सी। सारियां गल्लां तुहानूं समझणियां पैणगियां जे 84 नूं तुसीं वेखणा जे 84 नूं वेखणा वाकई सरकार पागल नहीं सी हैगी भी एवें दरबार साहिब ते आ जाएगी उहने पिछे उहनूं एक बहुत वड्डी चीज़ दिसदी सी जिहड़ी भविख वास्ते सरकार वास्ते चुनौती बन सकदी सी चुनौती 47 तों पहलियां घटनावां उहनूं चेते आ सकदियां ये सारियां गल्लां नूं तुसीं मद्देनज़र रखे तों बगैर किवें चल लोगे इहदे विच बड़े फिर सियाणे भाई अमरीक सिंह वर्गे संधू वर्गे होर पता नहीं किन्ने कु प्रोफेसर मगर आ गए डॉक्टर मगर आ गए हाँ। पढ़िया लिखिया वर्ग मगर आ गया जन सुधारन मगर आ गया सारा सिस्टम जिहड़ा सी बल्ले बल्ले वो सारा मतलब इदां दा आ गया पुलिस विचों अफसर आ गए आउन ड्यूटी बंदे जिहड़े उहनां नूं फतेह बुलाउण लग गए सरदार मान अर्गे अजय सिंह मान हुंदा सी इक होर इत्थे गुरदर्शन सिंह हुंदा सी जे जी हुंदा सी पता नहीं किन्ने किहड़े मैनूं तां याद भी नहीं रहे हुण तो जाने के वो एक शक्तिशाली एक ताकत बन गई पंजाब दे अंदर जिहदा कोई हल ही नहीं सी 84 च फौज तो बगैर ओके कोई हल हो रहा नहीं सी कोई रस्ता नहीं सी गाना कोई एक ना पब्लिकली उन्हें भंड सकते सी ना उन्हें आर्थिक तौर पर भंड सकते क्योंकि आर्थिकता उन्हें अपनी संगत के नाल सीधी संगत उन्हें सेवा देती सी वह जुड़ी हुई सी निजी तौर पर उन्हें नाल महीते गुरुद्वारे 700-800 सिंह रहिंदा सी ते 200-250 का हर वक्त नाल रहिंदा सी उन्हें
ਉਹ ਉਹਦੀ ਸੁਰੱਖਿਆ ਉਹਦੀ ਪਹਿਰੇਦਾਰੀ ਉਹ ਵੀ ਸਿਸਟਮ ਉਹਦੇ ਕੋਲ ਸੀ ਸੋ ਸਾਰਾ ਕੁਝ ਉਹਦੇ ਕੋਲ ਉਪਲਬਧ ਹੋ ਗਿਆ ਸੰਗਤ ਦਾ ਬੜਾ ਵੱਡਾ ਕਾਰਨ ਹੈ ਹਾਂ ਔਰ ਉਸ ਤੋਂ ਬਾਅਦ ਜਿਹੜਾ ਸੀ ਉਹ ਆਪਣਾ ਘਟਨਾ ਲਾਲਾ ਜਗਤ ਨਾਰਾਇਣ ਦੀ ਘਟਨਾ ਸੀ ਉਹਦੇ 'ਚ ਉਹ ਘਟਨਾ ਹੋਈ ਕਿਵੇਂ ਨਹੀਂ ਹੋਈ ਕਿਹਨੇ ਕੀਤੀ ਉਹ ਨਛੱਤਰ ਸਿੰਘ ਰੋਡੇ ਪਿੰਡ ਦਾ ਸੀ ਉਹ ਪਿੰਡ ਦਾ ਪੇਟੇ ਇਹਨਾਂ ਦੇ ਪੈ ਗਿਆ ਹਾਂ ਵੀ ਰੋਡੇ ਪਿੰਡ ਦਾ ਰੋਡੇ ਦੇ ਬਾਬਾ ਜਰਨੈਲ ਸਿੰਘ ਨੇ ਹਾਂ ਉਹਨਾਂ ਦਾ ਭਤੀਜਾ ਵੀ ਨਾਲ ਉਹਦਾ ਨਾਂ ਆ ਗਿਆ ਦਲਬੀਰ ਸਿੰਘ ਦਾ ਨਾਂ ਆ ਗਿਆ ਉਦੋਂ ਬਾਅਦ ਉਹ ਉਹਨਾਂ ਦੀਆਂ ਬੱਸਾਂ ਚੰਦੋਕਲਾਂ ਸਾੜਤੀਆਂ ਪੋਥੀਆਂ ਸਾੜਤੀਆਂ ਉਹਨਾਂ ਨੂੰ ਮਹੀਤੇ ਗ੍ਰਿਫਤਾਰ ਕਰਨ ਉਹਨੇ ਕਿਹਾ ਮੈਂ 20 ਤਰੀਕ ਨੂੰ ਗ੍ਰਿਫਤਾਰੀ ਦਊਂਗਾ ਮੈਂ ਪਹਿਲਾਂ ਨਹੀਂ ਦਿੰਦਾ ਨਹੀਂ ਚੰਦੋ ਹਾਂ ਇਹ ਮੈਨੂੰ ਥੋੜ੍ਹਾ ਜਿਹਾ ਘਟਨਾ ਪੈ ਮੈਂ ਦਰਸ਼ਕਾਂ ਨੂੰ ਵੀ ਦੱਸਦੇ ਹਾਂ ਫਿਰ ਤੁਹਾਡੀ ਚਰਾਸੀ ਚੰਦੋਕਲਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਪਰ ਮੈਂ ਚਾਹਾਂਗਾ ਚਲੋ ਠੀਕ ਹੈ ਆਪਾਂ 84 ਦੀ ਕਰਦੇ ਆਪਾਂ ਚੰਦੋਕਲਾਂ ਦਾ ਫਿਰ ਕਰ ਦਿੰਦੇ ਹਾਂ ਜੀ ਚੰਦੋਕਲਾਂ ਦੇ ਵਿੱਚ ਸਾਕਾ ਹੋਇਆ ਮੈਂ ਖੁਦ ਉੱਥੇ ਹਾਜ਼ਰ ਸਾਂ ਚੰਦੋਕਲਾਂ ਤੁਸੀਂ ਹਾਜ਼ਰ ਸੀ ਮੈਂ ਹਾਜ਼ਰ ਸੀ ਚੰਦੋਕਲਾਂ ਸੰਤ ਜਰਨੈਲ ਸਿੰਘ ਸ਼ਾਮ ਨੂੰ ਮੈਂ ਤੁਹਾਨੂੰ ਦੱਸਦਾ ਇੱਕ ਬੱਸਾਂ ਬਹੁਤ ਸਾਰੀਆਂ ਬੱਸਾਂ ਦੇ ਵਿੱਚ ਪੁਲਿਸ ਭਰ ਭਰ ਕੇ ਉਹ ਚੰਦੋਕਲਾਂ ਜਾ ਰਹੀ ਸੀ ਹਾਂ ਉੱਥੇ ਇੱਕ ਠਾਣਾ ਸੀ ਉਹਦੇ ਲਾਗੇ ਇੱਕ ਮਿਸਤਰੀਆਂ ਦਾ ਟਰੈਕਟਰ ਦਾ ਇੰਜਨ ਬੰਦਾ ਸੀ ਉਹ ਮਿਸਤਰੀ ਨੇ ਪੁੱਛਿਆ ਵੀ ਪੁਲਿਸ ਵਾਲੇ ਕਿਵੇਂ ਉਹਨਾਂ ਦੇ ਕੋਈ ਗੱਡੀ ਗੁੱਡੀ ਦੇ ਕੁਛ ਠੀਕ ਕਰਨ ਆਏ ਹੋਣੇ ਮਾੜਾ ਕਹਿੰਦੇ ਇੱਥੇ ਕੋਈ ਪਿੰਡਰਾਲਾ ਲੱਗੇ ਆਇਆ ਉਹਨੂੰ ਫੜਨ ਵਾਸਤੇ ਆਇਆ ਉਹਨੂੰ ਇਹ ਕਰਨਾ ਉਹ ਕਰਨਾ ਉਹਨੇ ਮਤਲਬ ਕਿ ਬਹਾਨਾ ਬੁਹਾਨਾ ਮਾਰ ਕੇ ਉੱਥੋਂ ਟਰੈਕਟਰ ਕੱਢਿਆ ਉਹ ਰੋਜ਼ ਕਹਾ ਸੁਣਨ ਆਉਂਦਾ ਸੀ ਚੰਦੋਕਲਾਂ ਲੱਗ ਗਈ ਉੱਥੋਂ 3-4 ਕਿਲੋਮੀਟਰ 'ਤੇ ਸੀ ਪਿੰਡ ਅਤੇ ਹੋਊਗਾ ਅਤੇ ਉਹ ਉਹਨੇ ਆ ਕੇ ਸੰਤਾਂ ਸੰਤ ਕਥਾ ਕਰਨ ਡਿਆ ਸੀ ਅਤੇ ਉਹਨੇ ਸਿੰਘਾਂ ਨੂੰ ਦੱਸਿਆ ਕੰਨ 'ਚ ਵੀ ਅੱਜ ਸੰਤਾਂ ਦੇ ਉਹ ਸਿੰਘ ਨੇ ਕਥਾ ਵਿੱਚ ਹੀ ਦੱਸੀ ਗੱਲ ਕੰਨ ਵਿੱਚ ਹਾਂ ਸੰਤਾਂ ਨੇ ਛੇਤੀ ਛੇਤੀ 2 ਕੁ ਮਿੰਟਾਂ 'ਚ ਭੋਗ ਪਾਤਾ 2-4 ਮਿੰਟਾਂ 'ਚ ਬਾਹਰ ਉੱਠ ਕੇ ਸਿੱਧੇ ਕਹਿੰਦੇ ਸਿੰਘੋ ਜਿਨ੍ਹਾਂ ਜਿਹੜੇ ਸਿੰਘਾਂ ਦੇ ਨਾਂ ਨੇ ਖਾ ਮਤਲਬ ਵਰੰਟ ਵਿੱਚ ਜਾਂ ਜਿਨ੍ਹਾਂ ਕੋਲ ਹਥਿਆਰ ਨੇ ਉਹ ਸਾਰੇ ਦਾ ਉਹਦਾ ਟਰੱਕ 'ਚ ਬਹਿ ਜਾਓ ਕੁਛ ਮੁਸੇ ਦਾ ਟਾਈਮ ਸੀ ਸ਼ਾਮ ਦਾ ਉਹ ਸਾਰੇ ਦੇ ਸਾਰੇ ਵਿੱਚ ਬਹਿ ਗਏ ਅਤੇ ਅੱਗੋਂ ਹੋ ਗਏ ਹੌਲੀ ਜਿਹੀ ਸੰਤ ਵਿੱਚ ਬਹਿ ਗਏ ਉਹ ਚੰਦੋਕਲਾਂ ਨੂੰ ਟਰੱਕ ਕੱਢਣ ਦੀ ਬਜਾਏ ਉਹ ਟਰੱਕ ਭਰਾ ਨੂੰ ਥਾਣੇ ਨੂੰ ਭਜਾ ਤਾ ਉਹ ਪਰੇ ਕਿਸੇ ਹੋਰ ਸੜਕ ਥਾਣੀ ਪਾ ਪੂ ਕੇ ਸੰਗਰੂਰ ਵਾਲੇ ਪਾਸੇ ਦੇ ਹੋ ਗਏ ਅਤੇ ਲੁਧਿਆਣੇ ਵੀ ਦੀ ਹੋ ਕੇ ਮਹੀਤੇ ਆ ਗਏ ਇਹ ਇਹਨਾਂ ਦਾ ਸੀ ਵੀ ਚੰਦੋਕਲਾਂ ਜਿਹੜਾ ਇਸ ਰਸਤੇ 'ਤੇ ਮਹੀਤੇ ਰੋਡ 'ਤੇ ਆਉਂਦਾ ਅਤੇ ਇੱਧਰਲੇ ਪਾਸੇ ਆਉਣਾ ਇਹੀ ਰਾਹ ਕਿਉਂਕਿ ਵਿਚਾਲੇ ਘੱਗਰ ਦਰਿਆ ਆਉਂਦਾ ਸੀ ਉਹਦੇ ਪੁਲ ਸੀ ਤੋਂ ਪਰਾਂ ਦੀ ਹੋ ਗਿਆ ਹੈ ਉੱਤੋਂ ਦੀ ਹੋ ਗਏ ਇਹ ਸਾਰੀ ਘਟਨਾ ਉੱਥੇ ਹੋ ਗਈ ਅਗਲੇ ਦਿਨ ਸਵੇਰੇ ਤੜਕੇ ਤੜਕੇ ਪੁਲਿਸ ਅਸੀਂ ਜਦੋਂ ਬਾਹਰ ਇਸ਼ਨਾਨ ਪਾਨ ਕਰਨ ਲਈ ਬਾਹਰ ਨਿਕਲਣ ਲੱਗੇ ਅਤੇ ਬਾਹਰ ਵੇਖਿਆ ਵੀ ਦੁਨੀਆ ਫਿਰਦੀ ਹੈ ਫਿਰ ਵਾਪਸ ਮੁੜਦੇ ਨਾ ਉੱਥੇ ਹੀ ਚੰਦੋਕਲਾਂ ਹੀ ਤੁਸੀਂ ਰਾਤ ਚੰਦੋਕਲਾਂ ਰਹਿ ਗਏ ਹਾਂ ਚੰਦੋਕਲਾਂ ਬਾਕੀ ਸਾਰਾ ਜਥਾ ਉੱਥੇ ਆ ਥੋੜ੍ਹੇ ਕੁ ਸਿੰਘ ਉਹ ਅਤੇ ਚੱਲ ਜਿੰਨੇ ਕੁ ਟਰੱਕ 'ਤੇ ਚੜ੍ਹੇ ਉਹ ਲੈ ਕੇ ਨਿਕਲ ਗਏ ਜਿਹੜੇ ਆਮ ਜਨ ਸਧਾਰਨ ਪੋਥੀਆਂ ਪਟਨ ਵਾਲੇ ਮੇਰੇ ਅਰਗੇ ਤੇਰੇ ਅਰਗੇ ਸੱਜਣ ਮਿੱਤਰ ਜਿਹੜੇ ਸੀ ਉਹ ਸਾਰੇ ਉੱਥੇ ਸਨ ਹੋਇਆ ਕੀ ਕਿ ਰਾਤ ਸਵੇਰੇ ਪਤਾ ਲੱਗ ਗਿਆ ਵੀ ਘੇਰਾ ਪਿਆ ਕੁੱਤੇ ਭੌਂਦੇ ਦੂਜਾ ਤੀਜਾ ਫਿਰ ਕੁਝ ਸਮੇਂ ਬਾਅਦ ਜਿਵੇਂ ਜਿਵੇਂ ਮਤਲਬ ਕਿ ਦੇਣਾ ਨੇੜੇ ਆ ਗਿਆ ਰਾਤ ਥੋੜ੍ਹੀ ਰਹਿ ਗਈ ਪੈਰ ਕੁ ਰਹਿ ਗਿਆ ਉਦੋਂ ਬਾਅਦ ਸਿੰਘ ਬਾਹਰ ਨੂੰ ਜਾਣ ਲੱਗੇ ਅਤੇ ਉਹਨਾਂ ਬੱਸ ਮੋੜ 'ਤੇ ਪੁਲਿਸ ਵਾਲਿਆਂ ਨੇ ਬੱਸ ਮੁੜ ਜਾਓ ਬੱਸ ਮੁੜ ਜਾਓ ਘੇਰਾ ਪਾਇਆ ਹੋਇਆ ਸੀ ਬੰਦੇ ਨਾਲ ਬੰਦਾ ਖੜਾ ਕੀਤਾ ਸੀ ਉਹ ਸਾਰੇ ਵਾਪਸ ਆ ਗਏ ਫਿਰ ਪੁਲਿਸ ਨੇ ਘੇਰਾ ਪਾਇਆ ਪੁਲਿਸ ਨੇ ਰੌਲਾ ਪੈ ਗਿਆ ਸਾਰੇ ਉੱਠ ਪਏ ਟਾਈਮ ਨਾਲ ਹੀ ਉਹ ਉਸ ਸਮੇਂ ਉਹਨਾਂ ਨੇ ਗੋਲੀ ਚਲਾਈ 20 ਮਿੰਟ ਗੋਲੀ ਇੰਨੀ ਚੱਲੀ ਤਾਂ ਮੂੰਹ ਕਰਕੇ ਉਹਨਾਂ ਬਹੁਤ ਜ਼ਿਆਦਾ ਚਲਾਈ ਗੋਲੀ ਤਾਂ ਨੂੰ ਚਲਾਈ ਚਲਾਈ ਉਹ ਤਾਂ ਵੀ ਚਲਾਉਣੀ ਸੀ ਕਰਨੇ ਹਨ ਉਹ ਚਲਾਈ ਉਦੋਂ ਬਾਅਦ ਉਹ ਸਪੀਕਰ 'ਚ ਬੋਲੇ ਕਿ ਭਿੰਡਰਾ ਵਾਲਾ ਬਾਹਰ ਆ ਜਾਏ ਅੱਛਾ ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਸੀ ਭਿੰਡਰਾ ਵਾਲੇ ਨਿਕਲ ਗਏ ਉਹ ਰਾਤ ਦੀ ਘਟਨਾ ਕਥਾ ਕਰਦਿਆਂ ਕਰਦਿਆਂ ਅਚਾਨਕ ਹੀ ਟਰੱਕ 'ਚ ਬਹਿ ਗਏ ਹਨੇਰਾ ਹੈਗਾ ਸੀ ਕਿਸੇ ਨੂੰ ਕੁਛ ਨਹੀਂ ਪਤਾ ਵੀ ਕੀ ਬਣਿਆ ਉੱਪਰਾਂ ਨੂੰ ਨਿਕਲ ਗਏ ਹੁਣ ਇਹ ਘਟਨਾ ਜਿਹੜੀ ਸੀ ਆਮ ਲੋਕਾਂ ਦੇ ਨਿਗਾਹ 'ਚ ਵੀ ਕਿਵੇਂ ਹੋ ਸਕਦਾ ਹੈ ਪਰ ਚੰਦੋਕਲਾਂ ਦੀ ਘਟਨਾ 'ਤੇ ਮੈਂ ਤੁਹਾਡੇ ਨਾਲ ਇੱਕ ਐਪੀਸੋਡ ਵੱਖਰਾ ਕੱਢਾਂਗਾ ਜਿਹਦੇ ਵਿੱਚ ਕਿਉਂਕਿ ਚੰਦੋਕਲਾਂ ਦੀ ਘਟਨਾ ਨੂੰ ਆਧਾਰ ਬਣਾ ਕੇ ਕੁਛ ਲੋਕ ਕਹਿੰਦੇ ਵੀ ਸਰਕਾਰ ਨੇ ਬਾਬਾ ਜਰਨੈਲ ਸਿੰਘ ਨੂੰ ਉੱਥੋਂ ਕੱਢਿਆ ਜੇ ਗ੍ਰਿਫਤਾਰ ਕਰਨਾ ਹੁੰਦਾ ਤਾਂ ਚੰਦੋਕਲਾਂ ਹੀ ਕਰ ਲੈਂਦੇ ਨਹੀਂ ਚੰਦੋਕਲਾਂ ਕਿੱਦਾਂ ਕਰਦੇ ਜਦੋਂ ਮਤਲਬ ਕਿ ਉਹ ਸਿੰਘ ਨੇ ਮਿਸਤਰੀ ਸਿੰਘ ਜਿਹੜਾ ਅੱਜ ਵੀ ਜਾਂਦਾ ਹੋਊਗਾ ਉਹਦਾ ਪਰਿਵਾਰ ਜਾਂਦਾ ਮਿਸਤਰੀ ਹੋ ਉੱਥੇ ਆ ਉਹ ਸਾਰੀ ਗੱਲ ਜਿਹੜੀ ਉੱਥੇ ਦੱਸਦੇ ਆ ਤੁਸੀਂ ਉੱਥੇ ਜਾ ਕੇ ਵੀ ਇੰਟਰਵਿਊ ਲੈ ਸਕਦੇ ਹੋ ਸਵੇਰੇ ਗੋਲੀ ਚੱਲੀ ਬਹੁਤ ਗੋਲੀ ਚੱਲੀ ਇੰਨੀ ਗੋਲੀ ਚੱਲੀ ਫਿਰ ਉਹ ਸਪੀਕਰ 'ਚ ਬੋਲੇ ਫਿਰ ਅੰਦਰੋਂ ਗੁਰਦੁਆਰੇ ਵੱਲੋਂ ਸਪੀਕਰ ਜਿਹੜਾ ਸੀ ਪਿੰਡ ਵਾਲਾ ਉਹਦੇ ਤੋਂ ਸਾਡੇ ਸਿੰਘ ਸੁਰਜੀਤ ਸਿੰਘ ਰਾਗੀ ਬੋਲਿਆ 5-7 ਸਿੰਘ ਉੱਥੇ ਗੁਰਦੁਆਰੇ ਕੱਲ੍ਹ ਚਲੇ ਗਏ ਬਾਬਾ ਜੀ ਨੇ ਜੋ ਸਾਨੂੰ ਕਿਹਾ ਬਾਬਾ ਠਾਕੁਰ ਸਿੰਘ ਉੱਥੇ ਸੀ ਉਹ ਬੋਲੇ ਉਦੋਂ ਬਾਅਦ ਉਹ ਬੋਲੇ ਫਿਰ ਗੋਲੀ ਚੱਲੀ ਫਿਰ ਕਹਿੰਦੇ ਬਾਹਰ ਆਓ ਉਹ ਕਹਿੰਦੇ ਨਹੀਂ ਹੈਗਾ ਤੁਹਾਨੂੰ ਅਸੀਂ ਦੱਸਿਆ ਅੰਦਰੋਂ ਉਹਨਾਂ ਫਿਰ ਦਿਨ ਦਾ ਚੜਾ ਆ ਗਿਆ ਉਹਨਾਂ ਕਿਹਾ ਬਾਹਰ ਆ ਜਾਓ ਸਾਰੇ ਇਹ ਪਹਿਲਾਂ 5 ਸਿੰਘ ਭੱਜੇ ਅਸੀਂ ਉਹ 5-7 ਸਿੰਘ ਜਿਹੜੇ ਗਏ ਉਹਨਾਂ 'ਚ 10 ਸਿੰਘ ਅਸੀਂ ਉਹਨਾਂ 'ਚ ਹੀ ਸਾਂ ਜਾਂਦਿਆਂ ਉਹਨਾਂ ਸਾਨੂੰ ਕੁੱਟਣ ਲੱਗ ਗਏ ਮੁੱਕੋ ਸੁਣੀ ਮੁੱਕੀ ਕੁੱਟਣ ਲੱਗ ਗਏ ਸਾਰ ਹੋਰ ਵੀ ਇੱਕ ਮੁੰਡਾ ਸਿੰਘ ਸੀ ਨਵਾਂ ਨਵਾਂ ਅੰਮ੍ਰਿਤ ਛਕਿਆ ਸੀ ਅਤੇ ਉਹ ਉਹਦੇ ਕੇਸ ਛੋਟੇ ਛੋਟੇ ਸੀ ਜਿਵੇਂ ਅਤੇ ਕਹਿੰਦੇ ਤੂੰ ਕੌਣ ਹੈ ਕਿੱਥੋਂ ਹੈ ਤੂੰ ਉਹ ਫਲਾਣਾ ਪਾਕਿਸਤਾਨੀ ਤਾਂ ਨਹੀਂ ਫਲਾਣਾ ਤਾਂ ਨਹੀਂ ਕੁਲਵੰਤ ਸਿੰਘ ਉਹਦਾ ਨਾਂ ਸੀ ਪਤਾ ਨਹੀਂ ਕਿੱਥੋਂ ਦਾ ਵਿਚਾਰਾ ਉਹ ਬਾਅਦ 'ਚ ਸ਼ਹੀਦ ਹੋਇਆ ਲੜ ਕੇ ਉਹ ਉਹਨੂੰ ਕੁੱਟ ਜ਼ਿਆਦਾ ਪਈ ਸਾਰਿਆਂ ਨਾਲ ਪਰ ਉਹ ਜਿਹੜਾ ਭੱਟੀ ਸੀ ਉਹ ਕੁਟਾ ਰਿਹਾ ਸੀ ਅਤੇ ਜਿਹੜਾ ਡੀ ਐੱਸ ਮਾਂਗਟ ਸੀ ਇਹ ਉੱਥੇ ਲੱਗ ਗਿਆ ਆ ਗਿਆ ਇਹਦੇ 'ਚ ਸੋਟੀ ਜਿਹੀ ਫੜੀ ਸੀ ਸਾਨੂੰ ਉਦੋਂ ਨਹੀਂ ਪਤਾ ਵੀ ਕੌਣ ਅਫਸਰ ਨੇ ਅਤੇ ਉਹਦਾ ਵੀ ਨਹੀਂ ਪਤਾ ਇਹਦਾ ਵੀ ਨਹੀਂ ਪਤਾ ਅਤੇ ਉਹਨੇ ਉਹ ਕਹਿੰਦਾ ਕਿਉਂ ਮਾਰਦੇ ਹੋ ਬੰਦੇ ਤਰ੍ਹਾਂ
ਉਹ ਕਹਿੰਦਾ ਸਪੀਕਰ ਜੇ ਬੋਲੋ ਸਾਰਾ ਬਾਹਰ ਆਓ, ਸਾਰਾ ਜਥਾ ਬਾਹਰ ਆ ਗਿਆ, ਇੱਕ ਸਾਈਡ 'ਤੇ ਉਹ ਬਾਲਿਆ, ਪਿੰਡ ਇੱਕ ਸਾਈਡ 'ਤੇ ਬਾਲਿਆ, ਸਾਰੇ ਪਿੰਡ ਦੀ ਉਹਨੇ ਤਲਾਸ਼ੀ ਲਈ। ਤਲਾਸ਼ੀ ਲੈਣ ਤੋਂ ਬਾਅਦ ਸਾਰਾ ਕੁਛ ਕਰਨ ਤੋਂ ਬਾਅਦ ਨਾਂ ਨੂੰ ਲੈ ਕੇ ਅਤੇ ਉਹਨੇ ਮੁੜ ਕੇ ਬੱਸਾਂ ਨੂੰ ਅੱਗਾਂ ਲਾ ਕੇ ਸਾੜ ਦਿੱਤੀਆਂ। ਬੱਸਾਂ ਉੱਥੇ ਰਹੀਆਂ ਸੀ ਨਾ? ਬੱਸਾਂ ਉੱਥੇ ਸੀ, ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਮਿੱਟੀ ਪੈ ਪੈ ਕੇ ਉੱਥੇ ਦੱਬੀਆਂ ਗਈਆਂ। ਨਹੀਂ, ਉਹ ਬੱਸਾਂ ਮੁੜ ਕੇ ਧੂ ਕੇ ਲੈਂਦੀਆਂ ਸੀ ਚੰਦੋਕਲਾ ਥਾਣੇ ਵਿੱਚ। ਚੰਦੋਕਲਾ ਥਾਣੇ, ਹਾਂਜੀ, ਉੱਥੇ ਆਈਆਂ ਸੀ ਦੋ ਬੱਸਾਂ, ਮਿੰਨੀ ਅਤੇ ਵੱਡੀ। ਕਾਫੀ ਸਮਾਂ ਉੱਥੇ ਪਈਆਂ ਰਹੀਆਂ, ਫਿਰ ਬਾਅਦ 'ਚ ਇੱਥੇ ਲੈਂਦੀਆਂ ਨਾ। ਉਹ ਸੜ ਗਈਆਂ ਸੀ ਬੱਸਾਂ ਬਿਲਕੁਲ ਹੀ, ਉਹ ਸਾਡੀਆਂ ਸਾਹਮਣੇ ਅੱਖਾਂ 'ਤੇ ਸੜਿਆ। ਉਦੋਂ ਬਾਅਦ ਸਾਨੂੰ ਫੜ ਕੇ ਤੈਨੂੰ ਹੇਠਾਂ ਨਹੀਂ ਲਿਆਂਦਾ, ਫਿਰ ਦਾਖਲੇ ਲਿਆਇਆ ਇੱਥੇ, ਫਿਰ ਪੁੱਛਗਿੱਛ ਕਰਦੇ ਰਹੇ। ਫਿਰ ਬਾਬਾ ਸਾਂਝੇ ਰਹਿਸ ਨੇ ਕਹਿ ਤਾ ਵੀ ਜਿੰਨਾ ਚਿਰ ਉਹ ਸਿੰਘ ਰਿਹਾ ਨਹੀਂ ਹੁੰਦੇ, ਬਾਬਾ ਠਾਕਰ ਸਿੰਘ ਰਿਹਾ ਨਹੀਂ ਹੁੰਦਾ, ਮੈਂ ਗ੍ਰਿਫਤਾਰੀ ਨਹੀਂ ਦਿੰਦਾ। ਉਹ ਸਮਝੌਤਾ ਆਖਰ ਇੱਥੇ ਆ ਗਿਆ, ਮੈਂ 20 ਤਰੀਕ ਨੂੰ ਦਿਆਂਗਾ, ਹੈ ਨਾ। ਉਹ ਸਿੰਘ ਸਾਰੇ ਸਾਨੂੰ ਸਾਰਿਆਂ ਨੂੰ ਰਿਹਾ ਕਰਤਾ, ਦੋ ਕੁ ਰੱਖ ਲਏ, ਉਹ ਵੀ ਸਾਨੂੰ ਉਹਨੂੰ ਰਿਹਾ ਕਰਨੇ ਪਏ। 20 ਤਰੀਕ ਨੂੰ ਉਹਨਾਂ ਗ੍ਰਿਫਤਾਰੀ ਦਿੱਤੀ, ਬੜੀ ਵੱਡੀ ਘਟਨਾ ਹੋਈ, ਬੜਾ ਵੱਡਾ ਇਕੱਠ ਹੋਇਆ, ਉਹਦੇ ਸਿੰਘ 20 ਸ਼ਹੀਦ ਹੋ ਗਏ, ਇਹਦੇ ਨਾਲ ਸਮਝੇ ਰਹਿਸ ਹੋਰ ਵੱਡਾ ਹੋ ਗਿਆ। ਕੁਝ ਸਮੇਂ ਬਾਅਦ ਸਰਕਾਰ ਮਜਬੂਰ ਹੋ ਗਈ, ਪੰਜਾਬ ਦੇ ਵਿੱਚ ਪਟੜੀਆਂ ਉਖੜ ਗਈਆਂ, ਕੋਈ ਉਹ ਹੋ ਗਿਆ, ਘਟਨਾ ਹੋ ਗਈਆਂ, ਬੰਦੇ ਮਰਨ ਲੱਗ ਗਏ, ਬੰਬ ਚੱਲਣ ਲੱਗ ਗਏ, ਬੜਾ ਕੁਛ ਹੋਇਆ, ਸਾਰਾ ਕੁਛ ਬਾਬਾ ਜਰਨੈਲ ਸਿੰਘ ਦੇ ਖੇਮੇ 'ਚ, ਸਾਰਾ ਕੁਝ ਉਹਦੇ ਖੇਮੇ 'ਚ, ਜਿੱਥੇ ਘਟਨਾ ਵਾਪਰ ਗਈ ਜਰਨੈਲ ਸਿੰਘ ਨੇ ਕਰਵਾਤੀ, ਘਟਨਾਵਾਂ ਵਿੱਚ ਲਾਲਾ ਜਗਤ ਨਾਰਾਇਣ ਵਾਲਾ ਬਾਬਾ ਜਰਨੈਲ ਸਿੰਘ ਨੇ, ਉਹ ਫੈਡਰੇਸ਼ਨ ਵਾਲਾ ਇਹਨਾਂ ਨੇ ਪੜਥੂ ਮਚਾਤਾ, ਹੋਰ ਵੀ ਨੌਜਵਾਨਾਂ ਮਚਾਤਾ, ਅਖੰਡ ਕੀਤੀ ਜਥੇ ਦੇ ਸਿੰਘਾਂ, ਜਿਹੜੇ ਨੌਜਵਾਨ, ਉਹ ਸਾਰਾ ਐਸਾ ਪੰਜਾਬ ਉੱਬਲ ਗਿਆ ਵੀ ਸਰਕਾਰ ਘਬਰਾ ਗਈ। ਦਿੱਲੀ ਤੱਕ ਇੱਕ ਨਗਰ ਕੀਰਤਨ ਸੀਸਗੰਜ ਤੋਂ ਲੈ ਕੇ ਬੰਗਲਾ ਸਾਹਿਬ ਤੱਕ ਨਿਕਲਿਆ, ਉਹਦੇ 'ਚ ਰਕਾਬਗੰਜ ਤੱਕ, ਉਹ ਇੰਨਾ ਨਗਰ ਕੀਰਤਨ ਵਿੱਚ ਇਕੱਠ ਸੀ, ਉੱਧਰੋਂ ਇੱਧਰ ਲੱਗ ਗਿਆ, ਉੱਧਰ ਲੱਗ ਗਿਆ, ਕੋਈ ਪਤਾ ਨਾ ਲੱਗੇ। ਸਰਕਾਰ ਦਿੱਲੀ ਤੱਕ ਵੀ ਸਾਰੇ ਸਿੱਖਾਂ ਨੂੰ ਛੇੜ ਬੈਠੇ ਆ, ਉਹਨਾਂ ਉੱਥੋਂ ਕਿਹਾ ਵੀ ਇਹਨੂੰ ਰਿਹਾ ਕਰੋ, ਉਹਨੂੰ ਮਤਲਬ ਸੰਤਾਂ ਨੂੰ ਰਿਹਾ ਕੀਤਾ। ਸੰਤਾਂ ਨੇ ਕਿਹਾ ਜੇ ਮੈਂ ਦੋਸ਼ੀ ਸੀ ਮੈਨੂੰ ਰਿਹਾ ਕਿਉਂ ਕੀਤਾ, ਜੇ ਮੈਂ ਨਿਰਦੋਸ਼ ਸੀ ਮੈਨੂੰ ਫੜਿਆ ਕਿਉਂ, ਇਹ ਕਹਿ ਕੇ ਪ੍ਰਚਾਰ ਕੀਤਾ। ਦਲੀਲ ਬੜੀ ਦਿੰਦੇ, ਦਲੀਲ ਦਿੰਦੇ ਉੱਤੇ, ਯਾਨੀ ਕਿ ਦੇਖੋ ਘਟਨਾ ਦਰ ਘਟਨਾ ਨੂੰ ਵੱਡਾ ਕਰਦੀ ਹੈ। ਜਦੋਂ ਅਸੀਂ ਕਹਿੰਦੇ ਜੀ ਫਲਾਣੇ ਬੰਦੇ ਨੇ ਕਹਿ ਕੇ ਤਾਂ ਵੱਡਾ ਕਰਦਾ, ਉਹ ਆਪ ਤਾਂ ਵੱਡਾ ਹੋਇਆ ਨਹੀਂ, ਇਹਨੂੰ ਕਿਵੇਂ ਵੱਡਾ ਕਰ ਗਿਆ? ਜਿਹਨੂੰ ਆਪ ਨੂੰ ਕੋਈ ਨਹੀਂ ਪੁੱਛਦਾ, ਦੂਜੇ ਨੂੰ ਕੀ ਵੱਡਾ ਕਰ ਦੂਗਾ? ਸਹੀ ਗੱਲ ਆ। ਤਾਂ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਮਤਲਬ ਇਹ 84 ਦਾ ਮੁੱਢ ਵੱਜਦਾ ਰਿਹਾ, ਮੁੱਢ ਨੇ ਬੰਬੇ ਵਿੱਚੋਂ ਨਿਕਲ ਕੇ ਆਏ, ਇਹ ਮੁੱਢ ਹੈ। ਮਹੀਤੇ ਬੈਠੇ ਸੀ ਭਾਈ ਅਮਰੀਕ ਸਿੰਘ ਦੀ, ਬਾਬਾ 18 ਦੂਜੇ 'ਤੇ ਜਿਹਦੀ ਗ੍ਰਿਫਤਾਰੀ ਜਿਹੜੀ ਹੋਈ, ਉਸੇ ਦਿਨ ਹੀ ਜਦੋਂ ਪਤਾ ਲੱਗਾ ਫੋਨ 'ਤੇ ਭਾਈ ਮਨਜੀਤ ਸਿੰਘ ਨੇ ਦੱਸਿਆ ਵੀ ਇੱਦਾਂ ਗ੍ਰਿਫਤਾਰੀ ਹੋ ਗਈ ਹੈ। ਸੰਤ ਉਸ ਦੁਪਹਿਰ ਦਾ ਟਾਈਮ ਸੀ, ਗੱਡੀ 'ਤੇ ਚੜ੍ਹੇ ਅਤੇ ਮਹੀਤੇ ਆ ਗਏ, ਥੋੜ੍ਹੇ ਕੁ ਸਿੰਘ ਸੀ, ਇਕੱਠੇ ਕੁੱਠੇ ਕਰਕੇ ਅਤੇ 50 ਸਿੰਘ ਪਹਿਲੇ ਦਿਨ ਗ੍ਰਿਫਤਾਰੀ ਨੂੰ ਭੇਜਤੇ। ਇੱਕ ਜਥੇਬੰਦੀ ਪਹਿਲੇ ਦਿਨ ਹੀ ਖੜ੍ਹੇ ਪੈਰੀ 50 ਬੰਦਿਆਂ ਦੀ ਗ੍ਰਿਫਤਾਰੀ ਆਰੰਭ ਕਰ ਦੇਵੇ, ਬੱਲੇ ਬੱਲੇ ਬੱਲੇ, ਘੰਟੇ ਦੋ ਘੰਟੇ ਦੇ ਵਿੱਚ। ਇਹ ਬੜੀ ਵੱਡੀ ਸ਼ਕਤੀ ਸੀ। ਪਹਿਲੇ ਦਿਨ ਹੋਏ 16 ਜਥੇ ਗਏ, 51 ਸਿੰਘ, ਇਹਨਾਂ ਅਕਾਲੀ ਦਲ ਦਾ ਮੋਰਚਾ ਉੱਥੇ ਲੱਗਾ ਸੀ, ਉਹ ਉੱਥੇ ਇੱਕ ਬੰਦਾ ਨਾ ਜਾਵੇ, 5 ਬੰਦੇ ਲੱਭਣ, 3-4 ਨੂੰ ਛੱਡ ਦੇਣ, 1 ਰੱਖਣ, ਉਹ ਵੀ ਇੱਦਾਂ ਦੀ ਪੁਜੀਸ਼ਨ। ਉਹ ਵੀ ਫਿਰ ਇਹਨਾਂ ਨੇ ਲੌਂਗੋਵਾਲ ਨੇ ਅਤੇ ਆਪਣੇ ਟੌੜਾ ਸਾਹਿਬ ਦੇ, ਇਹਨਾਂ ਨੇ ਆਪਾਂ ਆਊਟ ਹੋ ਜਾਵਾਂਗੇ ਬਿਲਕੁਲ, ਇਹ ਤਾਂ ਸਾਰੀ ਪਬਲਿਕ ਉਹਨਾਂ ਨੇ ਤੁਰ ਗਈ ਆ, ਅਤੇ ਉਹ ਸੈਂਟਰ 'ਚ ਬਹਿ ਕੇ ਆ ਕੇ ਕੀ ਕਹੀਏ ਉਹਨੂੰ, ਉੱਥੋਂ ਨਾਲ ਉਹਨੂੰ ਕੱਢ ਸਕਦੇ ਨਾ, ਕੁਛ ਹੋ ਸਕਦਾ, ਟੌੜਾ ਅੰਦਰੋਂ ਮਾੜਾ ਮੋਟਾ ਉਹਨਾਂ ਨਾਲ ਜੁੜਿਆ ਆ ਅਤੇ ਅੰਦਰ, ਯਾਨੀ ਕਿ ਉਹਦੀ ਕੜੀ ਕਿਤੇ ਨਾ ਕਿਤੇ ਪਈ ਹੋਈ। ਫਿਰ ਉਸ ਤੋਂ ਬਾਅਦ ਦਰਬਾਰ ਸਾਹਿਬ ਵਾਲੇ ਪਾਸੇ ਦਰਬਾਰ ਸਾਹਿਬ ਆ ਗਏ। ਇਹ ਸਾਰੀਆਂ ਘਟਨਾਵਾਂ ਭਾਅ ਜੀ ਹੁੰਦੀਆਂ ਨੇ ਦਰ ਲਾਲਾ ਜਗਤ ਨਾਰਾਇਣ 'ਚ, ਉਹਨਾਂ ਦੀ ਪੁੱਛਗਿੱਛ ਹੁੰਦੀ ਹੈ। ਪਹਿਲੀ ਦੋ ਪੁੱਛਗਿੱਛ ਕੀਤੀਆਂ, ਇੱਕ CBI ਨੇ, ਇੱਕ ਪੰਜਾਬ ਨੇ, ਅਤੇ ਇੱਕ ਹੋਰ ਵੀ ਏਜੰਸੀਆਂ ਨੇ, ਉਹਨਾਂ ਦੇ ਇੱਥੇ ਆਪਣਾ ਸਿੱਧੂਆਂ ਬੇਟ ਇੱਥੇ ਗੈਸਟ ਹਾਊਸ 'ਚ ਵੀ ਹੋਈਆਂ ਨੇ। ਇਹ ਦੋ ਘਟਨਾਵਾਂ ਵੱਖ ਵੱਖ ਨਿਰੰਕਾਰੀ ਵਿੱਚ ਅਤੇ ਲਾਲਾ ਜਗਤ ਨਾਰਾਇਣ ਗੇਟ 'ਚ ਹੋਈਆਂ ਨੇ। ਇਹਨਾਂ ਵਿੱਚ ਉਹ ਨਿਬੜ ਕੇ ਉੱਖਰ ਨਿਖਰ ਕੇ ਸਾਹਮਣੇ ਆ ਗਿਆ। ਫਿਰ ਜਿਹੜਾ ਮੋਰਚਾ ਸੀ ਉਹਦੇ 'ਚ ਇੰਨੀ ਗ੍ਰਿਫਤਾਰੀ ਹੋਈ, ਇੰਨੀ ਜ਼ਿਆਦਾ ਗ੍ਰਿਫਤਾਰੀ, ਸਾਰੀਆਂ ਜੇਲ੍ਹਾਂ ਭਰੀਆਂ ਗਈਆਂ, ਸਾਰੇ ਕਾਲਜ ਭਰ ਗਏ, ਸਾਰੇ ਸਕੂਲ ਭਰ ਗਏ, ਤਾਰਾਂ ਲਾਈਆਂ 4 ਸਵੇਰੇ, ਫਿਰ ਉਹਨਾਂ ਨੇ ਪ੍ਰਾਈਵੇਟ ਥਾਵਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਸਾਰੇ ਤਾਰਾਂ ਲਾਤੀਆਂ, ਉਹ ਆਰਜੀ ਜੇਲ੍ਹਾਂ ਬਣਾਈਆਂ, ਉਹ ਵੀ ਭਰ ਗਈਆਂ। ਸਰਕਾਰ ਮਜਬੂਰ ਹੋ ਗਈ, ਉਹਨਾਂ ਨੂੰ ਫਿਰ ਕਿਹਾ ਕੋਈ ਹੱਲ ਨਹੀਂ, ਉਹਨਾਂ ਨੂੰ ਕੱਢੋ ਸਾਰਿਆਂ ਨੂੰ, ਸਾਰੇ ਇਕੱਠੇ ਕੱਢਦੇ ਉਹਨਾਂ ਬਾਹਰ। ਕਈ ਜੇਲ੍ਹਾਂ 'ਚ ਬਾਹਰ ਬੰਦੇ ਕਹਿਣ ਅਸੀਂ ਨਹੀਂ ਜਾਣਾ, ਉੱਥੇ ਗੋਲੀ ਵੀ ਚੱਲ ਗਈ, ਡਾਂਗ ਸੋਟੇ ਵੀ ਹੋਏ, ਫਿਰੋਜ਼ਪੁਰ ਹੋਰ ਇੱਦਾਂ ਵਗੈਰਾ। ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਘਟਨਾ ਦਰ ਘਟਨਾ ਜਿਹੜੀਆਂ ਨੇ ਵਾਪਰੀਆਂ, ਅਤੇ 84 ਜਿਹੜੀ ਇਸ ਤਰ੍ਹਾਂ ਨੇੜੇ ਆਈ ਹੈ, ਅਤੇ ਉਹ ਸਾਰੀਆਂ ਘਟਨਾਵਾਂ 'ਚ ਅੱਗੇ ਆ ਗਏ। ਇਹਦੇ ਦਰਮਿਆਨ ਪੁਲਿਸ ਨਟਾਲ ਹੋ ਗਈ ਉਹਨਾਂ ਅੱਗੇ, ਉਹਨਾਂ ਅੱਗੇ ਸਰਕਾਰ ਨਟਾਲ ਹੋ ਗਈ, ਪਰ ਉਹਦੇ ਬੇਨਤੇ ਦਰਬਾਰੇ ਦੀ ਸਰਕਾਰ ਟੁੱਟ ਗਈ, ਗੌਰਨੀ ਰਾਜ ਫੇਲ ਹੋ ਗਿਆ ਉਹਦੇ ਸਾਹਮਣੇ। ਉਹ ਜਦੋਂ ਸਾਰਾ ਕੁਝ ਹੋਇਆ ਵੀ ਲੋਕ ਲਗਾਤਾਰ ਆ ਰਹੇ ਆ, ਉਹਦੇ ਦਰਮਿਆਨ ਉਹਨਾਂ ਨੇ ਵੇਖਿਆ ਕਿ ਅਕਾਲੀ ਦਲ ਨੂੰ ਫੁੱਟ ਪਾ ਕੇ ਇਹਨੂੰ ਨਖੇੜ ਕੇ ਪਾਸੇ ਵੇਖੀਏ, ਪਰ ਲੋਕ ਜਿਹੜੇ ਸੀ ਉਹ ਲੰਗਰ ਸਾਹਿਬ 'ਤੇ ਆਉਣ ਲੱਗ ਗਏ, ਅਤੇ ਸੰਤ ਲੌਂਗੋਵਾਲ ਸਾਹਿਬ ਕੋਲ ਉੱਥੇ ਕੋਈ ਵਿਰਲਾ ਵਿਰਲਾ ਵਰਕਰ ਜਾਵੇ, ਉਹਨਾਂ ਵੇਖਿਆ ਵੀ ਕੰਮ ਔਖਾ ਹੋ ਗਿਆ। ਉਹ ਸਾਰੀਆਂ ਘਟਨਾਵਾਂ ਨੇ ਘੇਰ ਕੇ 84 ਬਣਾਤੀ। ਓਕੇ, ਹੁਣ ਕੋਈ ਹੱਲ ਹੀ ਨਹੀਂ ਸੀ ਨਾ, ਕੋਈ ਰਸਤਾ ਬਾਬਾ ਜਰਨੈਲ ਸਿੰਘ ਨੂੰ ਖਤਮ ਕਰਨ ਤੋਂ ਬਿਨਾਂ ਹੁਣ ਹੱਲ ਹੀ ਕੋਈ ਨਹੀਂ ਸੀ। 17 ਫਰਵਰੀ ਨੂੰ ਗੋਲੀ ਚੱਲੀ ਇੱਕ, ਜਿਹਦੇ 'ਚ CRP ਅਤੇ BSF ਨੇ ਗੋਲੀ ਚਲਾਈ, ਉਹ ਫੇਲ ਹੋ ਗਈ, ਸਾਰਾ ਦਿਨ ਗੋਲੀ ਚੱਲਦੀ ਰਹੀ।
ਸੰਤਾਂ ਨੇ ਕਿਹਾ ਕੋਈ ਹਥਿਆਰ ਨਹੀਂ ਚਲਾਏਗਾ, ਸਰਕਾਰ ਦਾ ਸਾਰਾ ਉਹ ਸਿਸਟਮ ਜਿਹੜਾ ਸੀ ਉਹ ਫੇਲ ਹੋ ਗਿਆ, ਪਤਾ ਕਰਨਾ ਚਾਹੁੰਦੇ ਕੀ ਹੋਇਆ ਕੀ। ਬੱਲੇ ਬੱਲੇ ਬੱਲੇ। ਅੱਛਾ, ਇਹ ਸਾਰੀਆਂ ਘਟਨਾਵਾਂ ਤੋਂ ਬਾਅਦ ਉਹਨਾਂ ਨੇ ਸੋਢੀ ਦਾ ਕਤਲ ਤੋਂ ਬਾਅਦ ਉਹਦੇ ਅੱਠਾਂ ਪੈਰਾਂ 'ਚ ਸਾਰੇ ਕਤਲ ਲੱਭੇ ਗਏ, ਕੋਈ ਕਿਸੇ ਜਗ੍ਹਾ ਤੋਂ, ਕੋਈ ਕਿਸੇ ਦੂਰ ਦੂਰ ਤੋਂ। ਹਾਂ ਹਾਂ, ਇਹ ਸਾਰੀਆਂ ਘਟਨਾਵਾਂ ਵਾਪਰੀਆਂ। ਜਦੋਂ ਉਹਨਾਂ ਕਿਹਾ ਵੀ ਜਾ ਰਹੇ ਇਹਦਾ ਇੰਨਾ ਜਾਲ, ਇਹਦੀ ਇਹਦੀ ਇੰਨੀ ਸੀ ਆਈ ਡੀ, ਇਹਨੀ ਇਹਦੀ ਤਾਕਤ, ਇਹਦੀ ਸ਼ਕਤੀ, ਇਹ ਸਾਰਾ ਕੁਝ ਪਬਲਿਕ ਦੀ ਸ਼ਕਤੀ, ਨੌਜਵਾਨੀ ਦੀ ਸ਼ਕਤੀ, ਜਿਹੜੇ ਨੌਕਰੀਆਂ ਕਰ ਰਹੇ ਸੀ ਫੌਜ 'ਚ ਦੂਜੇ ਤੀਜੇ, ਉਹ ਵੀ ਆਉਣ ਅਤੇ ਕਹਿ ਪੰਜਾਬ 'ਚ ਆਉਣਾ ਅਤੇ ਉਹਨਾਂ ਕਹਿਣਾ ਸੰਤਾਂ ਦੇ ਦਰਸ਼ਨ ਕਰਕੇ ਜਾਣਾ, ਜਾਣੀ ਕਿ ਇੱਦਾਂ ਦੀ ਪੁਜੀਸ਼ਨ, ਇੱਕ ਲੈਂਡ ਜਿਹੜੀ ਸੀ ਉਹ ਮੇਲਾ ਵੱਜ ਜਾਂਦਾ ਸੀ, ਮਤਲਬ ਕਿ ਅੱਧੇ ਘੰਟਾ ਵਿੱਚ ਪ੍ਰਚਾਰ ਕਰਨਾ, ਉਹਨਾਂ ਨੂੰ ਬਾਹਰ ਨਿਕਲਣਾ, ਮੁੜ ਕੇ ਫਿਰ ਪਬਲਿਕ ਉੱਥੇ ਆ ਜਾਣੀ, ਫਿਰ ਨਿਕਲਣੀ, ਫਿਰ ਵਾਹ, ਮਤਲਬ ਜਾਣੀ ਕਿ ਇੱਦਾਂ ਦਾ ਇੱਕ ਸਿਸਟਮ ਬਣ ਗਿਆ ਜਿਹਦੇ ਅੱਗੇ ਸਰਕਾਰ ਝੁੱਕ ਗਈ। ਸਾਡੇ ਕੋਲ ਜਿਹੜੀ ਮੇਰੇ ਕੋਲ ਮਤਲਬ ਕਿ ਜਾਣਕਾਰੀ ਹੈ, ਮੇਰੀ ਉਹ ਜਾਣਕਾਰੀ ਪਤਾ ਨਹੀਂ ਗਲਤ ਹੋ ਸਕਦੀ, ਠੀਕ ਹੋ ਸਕਦੀ ਹੈ, ਮੇਰੇ ਖਿਆਲ 'ਚ 19 ਮਈ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਘੇਰਾ ਫੌਜ ਆਏਗੀ ਬਾਬਾ ਜਰਨੈਲ ਸਿੰਘ ਨੂੰ। ਹਾਂ, ਬਾਬਾ ਜਰਨੈਲ ਸਿੰਘ ਦੀ ਇੰਟੈਲੀਜੈਂਸੀ ਉਸ ਸਮੇਂ ਕਿਹੋ ਜਿਹੀ ਸੀ? ਇੰਟੈਲੀਜੈਂਸੀ ਇਹ ਸੀ ਵੀ ਸੰਤ ਜਰਨੈਲ ਸਿੰਘ ਨੇ 19 ਤਰੀਕ ਨੂੰ, ਮੈਂ ਮਈ 19 ਮਈ ਦੀ ਗੱਲ ਕਰਦਾ, ਕਿ ਹੋ ਸਕਦਾ ਸਿੰਘ ਉਹ ਆਪਣੀ ਫੌਜ ਨਾਲ ਲੜਾਈ ਹੋ ਜਾਵੇ, 19 ਮਈ ਨੂੰ ਕਹਿਤਾ ਸੀ, ਮਈ ਨੂੰ ਸੰਤਾਂ ਨੇ ਕਹਿਤਾ। ਬਾਅਦ 'ਚ ਮੈਂ ਉਹਦੀ ਪਿਛੋਕੜ 'ਚ ਗਿਆ ਵੀ ਪਿਛੋਕੜ ਕਿੱਥੋਂ ਹੋਇਆ, ਬਤਾਲਾ ਪਿੰਡ ਦੀ ਇੱਕ ਮਾਤਾ ਸੀ, ਉੱਥੋਂ ਦਾ ਕੋਈ ਬੰਦਾ ਜਿਹੜਾ ਸੀ ਉੱਥੇ ਵਿਆਹਿਆ ਸੀ ਜਾਂ ਉੱਥੋਂ ਦਾ ਫੌਜ 'ਚ ਸੀ ਜਾਂ ਕੀ ਸੀ ਕੀ ਨਹੀਂ ਪਤਾ ਨਹੀਂ, ਉਹਨੇ ਕਿਹਾ ਵੀ ਇੱਦਾਂ ਦਾ ਕੁਛ ਨਾ ਕੁਛ ਹੋ ਰਿਹਾ ਕੁਛ। ਹਾਂ, ਅਤੇ ਮਾਤਾ ਨੂੰ ਉਹਨੇ ਕਿਹਾ ਵੀ ਜੋ ਸੂਚਿਤ ਕਰ ਦੇ ਉੱਥੇ, ਉਹ ਮਾਤਾ ਨੇ ਸੰਤਾਂ ਨੂੰ ਸੂਚਿਤ, ਸੰਤਾਂ ਨੇ ਕਿਹਾ ਵੀ 19 ਤਰੀਕ ਨੂੰ ਕਿਹਾ ਵੀ ਇਹ ਹੋ ਸਕਦਾ ਐਸਾ ਕੁਛ। ਇਹ ਪਹਿਲੀ ਮੁੱਢਲੀ ਘਟਨਾ ਸੀ, ਪਰ ਇਹ ਪਬਲਿਕ ਦੇ ਵਿੱਚ ਜਾਣਕਾਰੀ ਨਹੀਂ ਗਈ। ਪਰ ਉਸ ਤੋਂ ਬਾਅਦ ਇਹਦੇ ਦਰਮਿਆਨ ਅਕਾਲੀ ਦਲ ਦੀਆਂ ਬਹੁਤ ਸਾਰੀਆਂ ਮੀਟਿੰਗਾਂ ਚੱਲ ਰਹੀਆਂ ਸੀ, ਆਖਰੀ ਮੀਟਿੰਗ ਇਹਨਾਂ ਦੀ ਮੇਰਾ ਖਿਆਲ 28 ਮਈ ਨੂੰ ਕਿ 27 ਮਈ ਨੂੰ ਹੋਈ, ਜਿਹਦੇ ਤੋਂ ਬਾਅਦ ਇਹਨਾਂ ਦੀ ਵੀ ਮੀਟਿੰਗ ਨਹੀਂ, ਇਹ ਵੀ ਇਹਨਾਂ ਦੇ ਵੀ ਨਾ ਉਹ ਕਹਿੰਦੇ ਆ ਉੱਧਰ ਮੰਨਣ ਅਤੇ ਇੱਧਰ ਇਹ ਬਾਬਾ ਅਤੇ ਉੱਧਰ ਸਰਕਾਰ ਇਹ ਵਿੱਚ ਵਿਚਾਲੇ ਮੰਡੀ ਔਰਤ, ਅਤੇ ਇੱਧਰ ਇੱਕ ਜਿਹਨੂੰ ਕਹਿ ਦਈਏ ਅਣਖੀ ਗੈਰਤ ਮਰਦ ਜਵਾਨੂ ਖੜਾ ਸਿੱਖਾਂ ਦਾ ਆਗੂ ਜਿਹੜਾ ਸਿੱਖਾਂ ਦਾ। ਪਹਿਲਾਂ ਕਹਿ ਚੁੱਕੇ ਸੀ ਨਾ ਵੀ ਇਹ ਭੱਜ ਜਾਣਗੇ, ਪਰ ਆਹ ਤੁਹਾਡਾ ਸੇਵਕ ਜਿਹੜਾ ਇਹ ਸੰਗਤ ਜੀ ਤੁਹਾਡੇ ਜੋੜੇ ਚੜ੍ਹਨ ਲਈ ਤਿਆਰ ਇਹ ਨਹੀਂ। ਘਟਨਾਵਾਂ ਦੇ ਵਿੱਚ ਇਹਨਾਂ ਦਾ ਕਿੱਥੇ ਕਿੱਥੇ ਕੀ ਰੋਲ ਹੈ, ਇਹ ਹਿਸਟਰੀ ਦਾ ਇੱਕ ਅਲੱਗ ਇਸ਼ੂ ਹੈ, ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ। ਬਿਲਕੁਲ। ਪਰ ਇੱਥੇ ਹੁਣ ਆਪਾਂ ਆ ਗਏ 84 ਦੇ ਉੱਤੇ, ਹੁਣ ਤੁਸੀਂ ਆਰੰਭ ਕਰੋ 84। ਜੀ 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 ਜੀ, ਮੈਨੂੰ ਲੱਗਦਾ ਵੀ ਤੁਹਾਡੇ ਨਾਲ ਘੱਟੋ ਘੱਟ ਮੈਨੂੰ 25 ਇੰਟਰਵਿਊ ਚਾਹੀਦੀਆਂ ਨੇ, 25 ਦੇ ਵਿੱਚ ਜਾ ਕੇ ਕਿਤੇ ਗੱਲ ਕੰਪਲੀਟ ਹੋਣੀ ਹੈ। ਮੈਂ ਮਤਲਬ ਮੈਂ ਇਹ ਚੀਤਾ 5 ਇੰਟਰਵਿਊ ਵਿੱਚ ਆਪਾਂ ਇੱਥੇ ਆਪਣੇ ਅਜੇ 84 'ਤੇ, ਅਜੇ 84 ਕਰਕੇ ਉਸ ਤੋਂ ਬਾਅਦ ਦੀਆਂ ਘਟਨਾਵਾਂ 25-30 ਇੰਟਰਵਿਊ ਚਾਹੀਦੀਆਂ ਨੇ। ਬਿਲਕੁਲ, ਕਿਉਂਕਿ ਤੁਸੀਂ ਚਸ਼ਮਦੀਦ ਰਹੇ ਹੋ, ਅੱਖਾਂ ਨਾਲ ਵੇਖਿਆ ਹੋਇਆ ਬੋਲ ਰਹੇ ਹੋ, ਇਹ ਨਹੀਂ ਵੀ ਕਿਤਾਬਾਂ ਦੇ ਵਿੱਚੋਂ ਪੜ੍ਹਿਆ ਹੋਇਆ, ਕਿਤਾਬ 'ਚੋਂ ਪੜ੍ਹਿਆ ਭੁਲੇਖਾ ਪਾ ਸਕਦਾ, ਪਰ ਜੋ ਅੱਖ ਨਾਲ ਵੇਖਿਆ ਜੇ ਇਮਾਨਦਾਰੀ ਨਾਲ ਬਿਆਨ ਕੀਤਾ ਜਾਵੇ, ਇਮਾਨਦਾਰੀ ਨਾਲ ਬਿਆਨ ਕੀਤਾ ਜਾਵੇ, ਤਾਂ ਮੇਰੇ ਖਿਆਲ ਦੇ ਵਿੱਚ ਉਦੋਂ ਵੱਡਾ ਇਤਿਹਾਸ ਕੋਈ ਨਹੀਂ ਹੁੰਦਾ। ਫਿਰ ਉਸ ਤੋਂ ਬਾਅਦ ਬਾਬਾ ਜਰਨੈਲ ਸਿੰਘ ਨੇ ਜਿਵੇਂ ਤੁਸੀਂ ਦੱਸਿਆ ਵੀ 19 ਨੂੰ ਤੁਹਾਨੂੰ ਕਹਿ ਦਿੱਤਾ, ਉਹਨਾਂ ਮਾੜੀ ਜਿਹੀ ਗੱਲ ਕੀਤੀ ਕਿ ਫੌਜ ਘੇਰਾ ਪਾ ਸਕਦੀ ਹੈ ਕਿ ਜਿਵੇਂ ਇੱਕ ਸਧਾਰਨ ਜਿਹੀ ਗੱਲ, ਮਤਲਬ ਇਹ ਸੁਣੀ ਹੈ ਕੰਨਾਂ ਨਾਲ। ਉਸ ਤੋਂ ਬਾਅਦ ਤੁਸੀਂ ਤਿਆਰੀਆਂ ਵੱਟ ਲਈਆਂ? ਤਿਆਰੀ ਕਿੰਨੇ ਵੱਟਣੀ, ਮੈਂ ਕਿਹੜਾ ਲੜਨ ਵਾਲਿਆਂ 'ਚ ਹਾਂ, ਮੇਰੀ ਤਾਂ ਡਿਊਟੀ ਪ੍ਰਚਾਰ ਦੀ ਹੁੰਦੀ ਸੀ ਜ਼ਿਆਦਾ, ਸੱਜੇ ਖੱਬੇ ਇੱਧਰ ਉੱਧਰ ਡਿਊਟੀ, ਉੱਧਰ ਜਾ ਸਿਣਿਆ ਦੇ ਆ, ਇੱਧਰ ਚਲ ਜਾ ਉੱਧਰ ਚਲ ਜਾ, ਮੇਰੀ ਡਿਊਟੀ ਪਹਿਲੇ ਦਿਨ ਤੋਂ ਇੱਦਾਂ ਦੀ ਰਹੀ ਹੈ। ਮਤਲਬ ਮੈਂ ਲੜਨ ਵਾਲੇ ਸਿੰਘਾਂ 'ਚ ਜਾਂ ਕੇਸ ਮੇਰੇ 'ਤੇ ਕੋਈ ਨਹੀਂ ਸੀ ਹੈਗਾ, ਮੈਂ ਬਾਹਰ ਅੰਦਰ ਸ਼ਰੇਆਮ ਜਾ ਆਉਂਦਾ ਸੀ, 5 ਪੈਰਾਂ 'ਚ ਵੀ ਚਲ ਜਾਣਾ, ਕਈ ਵਾਰੀ ਜੇ ਭੇਜ ਦੇਣ ਕਿਤੇ ਅਕਾਲੀ ਦਲ ਦੇ ਉਦੋਂ ਇੱਕ ਸਟੇਜਾਂ ਲੱਗਦੀਆਂ, ਉਦੋਂ ਵੀ ਸਾਨੂੰ ਸਟੇਜ 'ਤੇ ਵੀ ਭੇਜ ਦੇਣਾ ਕਈ ਵਾਰੀ, ਕਈ ਵਾਰੀ ਇਹਨਾਂ ਤੋਂ ਬਾਅਦ ਫੈਡਰੇਸ਼ਨ ਨੇ ਅਤੇ ਜਾਂ ਉਹ ਸੁਖਜਿੰਦਰ ਸਿੰਘ ਹੁੰਦਾ ਸੀ, ਇੱਕ ਭਰਪੂਰ ਹੁੰਦਾ ਸੀ, ਇੱਦਾਂ ਕਰਕੇ 5-4 ਬੰਦੇ ਹੋਰ ਹੁੰਦੇ ਸੀ, ਉਹ ਕਿਤੇ ਨਾ ਕਿਤੇ ਸਟੇਜ ਉਹਨਾਂ ਲਾ ਲੈਣੀ, ਉਹ ਸਟੇਜ 'ਤੇ ਵੀ ਸਾਡੇ ਲੋਕ ਇੱਕ ਰਾਗੀ ਸੁਰਜੀਤ ਸਿੰਘ ਤਾਂ ਜਾਂ ਸਾਨੂੰ ਉਹ ਭੇਜਦੇ ਹੁੰਦੇ ਸੀ, ਅਸੀਂ ਚਲੇ ਜਾਂਦੇ ਹਾਂ, ਜਿਸ ਕਰਕੇ ਹੌਲੀ ਹੌਲੀ ਬੁਲਾਰਾ ਸ਼ਬਦ ਵੀ ਨਾਲ ਜੁੜਦਾ ਗਿਆ। ਉਹਨਾਂ ਦਾ ਬੁਲਾਰਾ ਆਇਆ ਜੀ, ਉਹਨਾਂ ਦਾ ਗੱਲ ਦੱਸੇਗਾ ਕੀ ਕਹਿੰਦੇ ਆ, ਉਹ ਕਿਸੇ ਉਹਨੇ ਬੋਲ ਦੇਣੀ ਕਿਸੇ ਜਗ੍ਹਾ 'ਤੇ, ਮੈਂ ਚਲ ਜਾਣਾ ਇੱਦਾਂ ਉਹ ਕਰਕੇ, ਮਤਲਬ ਉਹ ਮਾੜੀ ਮੋੜ ਜੀ ਜਿਹੜੀ ਉਹ ਨਾਲ ਫਿਰ ਹੌਲੀ ਹੌਲੀ ਉਹ ਗਾਂ ਨਿਕਲ ਗਈ ਗੱਲ। ਫਿਰ ਪੱਕੇ ਡੇਰੇ ਉੱਧਰ ਕਿੱਥੇ ਜਮਾ ਲਏ ਫਿਰ? ਅੱਛਾ, ਤਰੀਕ ਹੋਇਆ ਕੀ ਕਿ ਜਦੋਂ ਬਿਲਕੁਲ ਨੇੜੇ ਆਇਆ 25-26 ਦੇ ਲਾਗੇ, ਅਤੇ ਉਦੋਂ ਸੰਤਾਂ ਨੇ ਮਤਲਬ ਜਿਹੜੇ ਪ੍ਰੋਗਰਾਮ ਸੀ ਨਾ, ਸਾਡੇ ਕੋਲ ਇੱਕ ਜੀਪ ਹੁੰਦੀ ਸੀ ਗੰਗਾਨਗਰ ਦੇ ਅਜੀਤ ਸਿੰਘ ਮਿਸਤਰੀ ਦੀ, ਅਜੀਤ ਸਿੰਘ ਸੀ ਅਜੀਤ ਇਹੋ ਜਿਹਾ ਨਾਂ ਸੀ ਕੋਈ ਜੀ, ਉਹ ਸੰਤਾਂ ਨੇ ਕਿਹਾ ਅਸੀਂ ਕਿਹਾ ਜੀ ਉਹ ਜੀਪ ਉਹਨਾਂ ਦੀ ਆਪਾਂ ਰਹਿਣਾ ਇੱਥੇ, ਅਤੇ ਹੁਣ ਤੱਕ ਉਹਨਾਂ ਨੂੰ ਸੁਣਿਆ ਲਾਓ ਵੀ ਆਪਦੀ ਜੀਪ ਲੈ ਜਾਣਾ ਹੈ, ਉਹਨਾਂ ਨੂੰ ਫੋਨ ਲੱਗਾ ਉੱਥੇ ਕਿਸੇ ਤਰ੍ਹਾਂ ਰਿਸ਼ਪਾਲ ਸਿੰਘ ਨੇ ਕੀਤਾ, ਉਹ ਆਏ ਅਤੇ ਉਹਦੀ ਚਾਬੀ ਲੈ ਕੇ ਅਤੇ ਚਲੇ ਗਏ, ਸੰਤਾਂ ਨੂੰ ਉਹਨਾਂ ਨੇ ਸਾਨੂੰ ਪ੍ਰਚਾਰ ਵਾਸਤੇ ਦਿੱਤੀ ਹੋਈ ਸੀ ਕਿਤੇ ਅਸੀਂ ਚੱਲ ਜਾਣਾ ਇੱਧਰ ਉੱਧਰ ਬਹਿ ਬੂ ਕੇ, ਅਤੇ ਉਹ 5 ਪੈਰੇ ਨਾਲ ਮੇਰੇ ਬਾਬਾ ਦਰਸ਼ਨ ਸਿੰਘ ਮੱਲੇਵਾਲ ਵੀ ਹੁੰਦਾ ਸੀ। ਅੱਛਾ, ਬਾਬਾ ਮੱਲੇਵਾਲ ਵੀ ਨਾਲ ਰਹੇ? ਮੇਰੇ ਨਾਲ ਮੇਰੇ ਜੱਥੇ 'ਚ ਹੁੰਦਾ ਸੀ, ਵੱਖਰੇ ਵੱਖਰੇ ਜੱਥੇ ਬਣੇ ਸੀ, ਸੁਰਜੀਤ ਸਿੰਘ ਦਾ ਵੱਖਰਾ ਮੇਰਾ ਵੱਖਰਾ। ਅੱਛਾ, ਨਾਲ ਰਾਗੀ ਦਿਆਲ ਸਿੰਘ ਸੀ, ਇੱਕ ਉਹ ਸੁਖਵਿੰਦਰ ਸਿੰਘ ਲੱਡੂ ਹੁੰਦਾ, ਇੱਕ ਜੋਗਾ ਸਿੰਘ ਸੀ, ਉਹ ਇੱਦਾਂ ਕਰਕੇ 5-4 ਸਿੰਘ ਸੀ।
ਤਾਂ ਉਹ ਇਹ ਸਾਡਾ ਆਉਣ ਜਾਣ ਪਬਲਿਕ ਵਿੱਚ ਅਤੇ ਸੱਜੇ ਖੱਬੇ ਸੰਤਾਂ ਕੋਲ ਆਉਣਾ, ਜਦੋਂ ਆਉਣਾ ਇੱਥੇ ਉਹ ਸਾਰਾ ਸੱਜੇ ਖੱਬੇ ਵੇਖਣਾ ਵੀ ਕੀ ਕੁਝ ਹੋ ਰਿਹਾ। ਸੋ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਇਹ 84 ਦੇ ਵਿੱਚ ਉੱਥੇ ਆਈਆਂ ਨੇ। ਬਾਬਾ ਜਰਨੈਲ ਸਿੰਘ ਦੇ ਜਿਹੜੇ ਲੈਕਚਰ ਸੀ ਮੰਜੀ ਸਾਹਿਬ ਤੋਂ ਹੁੰਦੇ ਸੀ ਜਾਂ ਥਾਂ ਥਾਂ ਤੋਂ ਹੁੰਦੇ, ਜਿਹਦੇ ਵਿੱਚ ਸਰਕਾਰ ਨੂੰ ਅਕਾਲੀਆਂ ਨੂੰ ਟਾਰਗੇਟ ਕਰਦੇ ਸੀ, ਉਹ ਕਿੰਨਾ ਕੁ ਵੱਡਾ ਇਸ਼ੂ ਬਣਦੇ ਰਹੇ ਆ ਸਰਕਾਰ ਲਈ ਵੀ ਅਤੇ ਅਕਾਲੀਆਂ ਲਈ ਵੀ? ਦੇਖੋ ਭਾਈ ਸੰਤੋਖ ਸਿੰਘ ਹੁੰਦੇ ਸੀ ਇੱਕ ਟਕਸਾਲ ਦੇ ਵਿੱਚ, ਉਹਨੂੰ ਟੇਪਾਂ ਲੱਗਦੇ ਸੀ, ਕਿਉਂਕਿ ਟੇਪਾਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਦਿਸ਼ਾ ਦੱਸਿਆ ਵੀ ਸੰਤ ਕਰਤਾਰ ਸੋਹਣੇ, ਸੰਤ ਗੁਰਬਚਨ ਸੋਹਣੇ, ਸੰਤ 69 ਤੋਂ ਪਹਿਲਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀਆਂ ਦਸ ਦੀਆਂ, ਆਪਣੇ ਸੰਤੋਖ ਸਿੰਘ ਦੀਆਂ, ਗਿਆਨੀ ਗਿਆਨ ਸਿੰਘ ਦੀਆਂ, ਭਾਈ ਗੁਰਦਾਸ ਜੀ ਦੀਆਂ, ਆਨੰਦ ਲਾਲ ਦੀਆਂ, ਇਹ ਸਾਰੀਆਂ ਚੀਜ਼ਾਂ ਟੇਪ ਭਰੀਆਂ ਹੋਈਆਂ ਸਨ ਜਦੋਂ ਆਇਆ ਹੀ ਸੀ, ਪਰ ਆਹ ਜਦੋਂ ਕਿਤੇ ਆਰੰਭ ਹੋਈਆਂ ਕਿਤੇ ਵੱਡੇ ਚੱਕਰੀ ਵਾਲਾ ਹੁੰਦਾ ਸੀ ਉਦੋਂ, ਉਹ ਉਦੋਂ ਬਾਅਦ ਉਹ ਮਤਲਬ ਉਸ ਤੋਂ ਬਾਅਦ ਇਸ ਚੀਜ਼ ਨਾਲ ਰਿਲੇਟਡ ਹੋਣ ਕਰਕੇ ਫਿਰ ਹੌਲੀ ਹੌਲੀ ਪਹਿਲਾਂ ਭਗਤ ਜਸਵੰਤ ਸਿੰਘ ਜੀ ਹੁੰਦੇ ਸੀ, ਉਦੋਂ ਬਾਅਦ ਫਿਰ ਇਹ ਆ ਗਏ ਸੰਤੋਖ ਸਿੰਘ ਜੀ, ਜਸਵੰਤ ਸਿੰਘ ਜੀ ਚਲੇ ਟੇਪਾਂ ਲੈ ਕਹਿੰਦੇ ਸੀ ਇਹਨਾਂ ਨੂੰ। ਹਾਂ, ਉਹ ਟੇਪਾਂ ਵਾਲਾ ਸਿੰਘ ਜਿਹੜਾ ਸੀ ਉਹ ਭਰ ਕੇ ਰੱਖਦਾ, ਇਹ ਕੋਈ ਬਾਹਰ ਭੇਜ ਦਿੱਤੀ, ਕੋਈ ਨਹੀਂ ਭਰੀ, ਕੋਈ ਉੱਥੇ ਰਹਿ ਗਈ, ਇੱਦਾਂ ਕਰਕੇ ਉਹ ਸੀ ਸਾਰਾ ਕੁਛ। ਪਰ ਉਹ ਕਿੱਡਾ ਕੁ ਵੱਡਾ ਇਸ਼ੂ ਬਣਦਾ ਰਿਹਾ, ਕਿਉਂਕਿ ਲੈਕਚਰ ਨੂੰ ਲੈ ਕੇ ਵੀ ਮੈਨੂੰ ਪਤਾ ਲੱਗਿਆ ਵੀ ਬਹੁਤ ਵੱਡੇ ਵੱਡੇ ਵਿਵਾਦ ਭਗਦੇ ਰਹੇ ਨੇ। ਦੇਖੋ ਮਤਲਬ ਕਿ ਉਹ ਇੱਕ ਨਾ ਜੋ ਉਹਦੇ ਅੰਦਰ ਸੀ ਉਹ ਬਾਹਰ ਸੀ। ਹਾਂ ਵੀ ਕਹਿ ਦੇਣਾ ਕੁਛ ਵੀ ਹੋਵੇ ਉਹ ਕਹਿ ਦਿੰਦੇ, ਉਹ ਲੁਕਾਓ ਛਕਾਓ ਨਹੀਂ ਸੀ ਰੱਖਦੇ। ਇੱਕ ਅੰਦਰੋਂ ਬੋਲਦੇ ਸੀ ਅਤੇ ਮੂੰਹ ਥਾਣੀ ਜਾਂਦਾ ਸੀ ਅਤੇ ਲੋਕਾਂ 'ਤੇ ਸਿੱਧਾ ਅਸਰ ਪਾਉਂਦਾ ਸੀ। ਇੱਕ ਸਿੱਖ ਨੂੰ ਕੰਡਾ ਵੀ ਵੱਜੇ ਅਤੇ ਉਹਦੇ ਦਿਲ ਦੇ ਚੀਸ ਜਿਹੜੀ ਸੀ ਨਾ ਉਹਦੇ ਦਿਲ ਦੇ ਵਿੱਚ ਨਿਕਲਦੀ, ਅਤੇ ਉਹਨਾਂ ਦਾ ਜਦੋਂ ਕਿਸੇ ਨੇ ਘਟਨਾ ਜਿੱਦਾਂ ਕਿਸੇ ਪਤਾ ਨਹੀਂ ਕਿਤੇ ਭਾਵੇਂ ਬੰਬੇ ਕਲਕੱਤੇ ਲਈ ਕਿਤੇ ਹੋਏ ਬਾਹਰ ਹੋਈ ਹੋਈ ਘਟਨਾ, ਐਂ ਜਾਣੀ ਕਿ ਉਹਦੇ ਅੰਦਰੋਂ ਮਤਲਬ ਸਿੱਖ ਨੂੰ ਚੁੱਭੇ ਹੋਏ ਕੰਡੇ ਦਾ ਦਰਦ ਨਿਕਲਦਾ ਸੀ। ਮਤਲਬ ਜਾਣੀ ਕਿ ਜੇ ਕਿਤੇ ਚੰਗੀ ਗੱਲ ਸਿੱਖਾਂ ਵੇਲੇ ਸੁਣਨੀ ਤਾਂ ਖੁਸ਼ ਹੋਣਾ ਵੀ ਸਿੱਖ ਦੀ ਮਤਲਬ ਚੜ੍ਹਦੀ ਕਲਾ, ਸਿੱਖ ਨੂੰ ਇੱਕ ਗੁਲਾਬ ਦੇ ਫੁੱਲ ਦੀ ਤਰ੍ਹਾਂ ਉਹ ਸਮਝਦੇ ਸੀ, ਖੁਸ਼ਬੂਦਾਰ ਸਮਝਦੇ ਸੀ ਵੀ ਇੱਦਾਂ ਦਾ ਸਿੱਖ ਹੋਣਾ ਚਾਹੀਦਾ, ਅਤੇ ਉਹਦੇ ਦਰਦ ਨੂੰ ਵੀ ਉਹ ਬੜੇ ਗਹਿਰਾਈ ਨਾਲ ਲੈਂਦੇ ਸਨ। ਇਹ ਗਹਿਰਾਈ ਅਤੇ ਇਹ ਖੁਸ਼ੀ ਅਤੇ ਦਰਦ ਇਹ ਕੌਮ ਨੂੰ ਉਹਨੂੰ ਅੱਗੇ ਲੈ ਕੇ ਆਉਂਦਾ ਹੈ, ਜਿਹੜਾ ਦੂਜੀ ਦੁਨੀਆ ਨਾਲ ਉਹਨੂੰ ਵੱਖਰਾ ਕਰ ਦਿੰਦਾ। ਕਿਆ ਬਾਤ ਹੈ ਜੀ, ਵੀ ਭੀੜ ਦਾ ਹਿੱਸਾ ਕਦੀ ਨਹੀਂ ਬਣੇ ਉਹ, ਨਾ ਨਾ ਨਾ, ਉਹਨੂੰ ਆਪਣੀ ਚੀਜ਼ ਆਪਣੀ ਹੈ, ਉਹਨਾਂ ਜੋ ਉਹਨਾਂ ਦੇ ਮਨ 'ਚ ਆਇਆ ਉਹਨਾਂ ਨੇ ਕਹਿਣੀ, ਸੱਚਾਈ ਕਹਿ ਦੇਣੀ ਆ। ਪਰ ਬਾਬਾ ਜਰਨੈਲ ਸਿੰਘ ਦੇ ਜੱਥੇ ਦੇ ਪੈਰਲਰ ਅਕਾਲੀ ਵੀ ਆਪਣੇ ਮਰਜੀਵੜੇ ਤਿਆਰ ਕਰਦੇ ਸੀ, ਉਹ ਦੇਖੋ ਜੀ ਗੱਲ ਅਸਲ 'ਚ ਕਹਾਣੀ, ਅਕਾਲੀ ਇੱਕ ਵੀ ਸ਼ਹੀਦ ਨਹੀਂ ਹੋਇਆ ਇੱਥੇ ਅਕਾਲੀਆਂ 'ਚੋਂ। ਮੈਂ ਵੈਸੇ ਤਾਂ ਚਲੋ ਸਾਰੇ ਅਕਾਲੀ ਅਕਾਲ ਨੂੰ ਪ੍ਰਣਾਈ ਨੂੰ ਕਹਿੰਦੇ ਨੇ ਬਾਦਲ ਦਲੀਆਂ ਦੇ ਵਿੱਚੋਂ। ਦੇਖੋ ਬੇਨਤੀ ਅਸਲ 'ਚ ਸਾਰੇ ਅਕਾਲੀ ਮਾੜੇ ਨਹੀਂ ਸਨ, ਇਹ ਮੰਨ ਕੇ ਚੱਲੋ ਜੋ ਅੱਜ ਅਕਾਲੀ ਦਲ ਹੈ ਉਦੋਂ ਇਹ ਅਕਾਲੀ ਦਲ ਇੱਦਾਂ ਦਾ ਨਹੀਂ ਸੀ, ਉਦੋਂ ਅਕਾਲੀ ਦਲ ਦੇ ਵਿੱਚ ਬੜੇ ਵਧੀਆ ਬੰਦੇ ਹੁੰਦੇ ਸਨ, ਬਹੁਤ ਚੰਗੇ ਬੰਦੇ ਹੁੰਦੇ ਸਨ, ਬੜਾਲੇ ਵਰਗੇ, ਨਰੰਜਨ ਸਿੰਘ ਭੱਟੀ ਵਰਗੇ, ਮਹਿੰਦਰ ਸਿੰਘ ਸਾਈਆਂ ਵਰਗੇ, ਉਸ ਵੇ ਦਾ ਹੀ ਉੱਥੋਂ ਦਾ ਮੁਕਤਸਰ ਸਾਹਿਬ ਦਾ ਜਿਹੜਾ ਬੜੇ ਵਧੀਆ ਵਧੀਆ ਇਨਸਾਨ, ਪੰਜਾਬ 'ਚ ਮੈਂ ਕਿਹਦਾ ਛੱਡਾਂ ਕਿਹਦਾ ਨਾਂ ਲਵਾਂ, ਬੜੇ ਵਧੀਆ ਬੰਦੇ ਹੁੰਦੇ ਸਨ ਉਦੋਂ ਅਕਾਲੀ ਦਲ 'ਚ, ਮਾੜੇ ਨਹੀਂ ਸਨ, ਮਾੜੇ ਹੈਗੇ ਸਨ, ਕੋਈ ਵਿਰਲੇ ਵਿਰਲੇ ਬਾਦਲ ਦੇ ਲਾਗੇ ਲਾਗੇ ਜਿਹੜੇ ਇਹਨਾਂ ਨੇ ਬਣਾਏ ਸੀ ਮਰਜੀਵੜੇ, ਮਰਜੀਵੜਿਆਂ ਦੀ ਕਹਾਣੀ ਇਹ ਸੀ ਵੀ ਲੋਕ ਤਾਂ ਜਰਨੈਸੋ ਕੋਲ ਕਿਉਂ ਜਾਂਦੇ, ਮਰਨ ਲਈ ਜਾਂਦੇ ਆ, ਅਤੇ ਆਪਾਂ ਕਿਉਂ ਨਾ ਬਣਾਈਏ ਮਰਜੀਵੜੇ, ਆਪਾਂ ਅਕਾਲ ਤਖ਼ਤ ਸਾਹਿਬ ਬਣਾਇਆ, ਨਾਲੇ ਸੰਤ ਜਰਨੈਸੋ ਉੱਥੇ ਸਹੁੰ ਖਾਏਗਾ, ਵਫਾਦਾਰੀ ਦੀ ਸਹੁੰ ਖਾਏਗਾ ਅਕਾਲ ਤਖ਼ਤ ਦੇ, ਅਤੇ ਕਦੇ ਜਦੋਂ ਵਫਾਦਾਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਸਹੁੰ ਖਾਏਗਾ, ਕੋਈ ਲੋੜ ਪਏਗੀ ਅਕਾਲ ਤਖ਼ਤ ਤੋਂ ਉਹ ਆ ਵੀ ਦਿਆਂਗੇ ਇਹਨੂੰ। ਦੇਖੋ ਇਹ ਸਾਰੀਆਂ ਗੱਲਾਂ ਸਨ। ਸੰਤ ਜਰਨੈਲ ਸਿੰਘ ਦੀ ਮਤਲਬ ਕਿ ਉੱਥੇ ਜਦੋਂ ਸਹੁੰ ਖਾਧੀ ਅਤੇ ਸੰਤ ਲੌਂਗੋਵਾਲ ਅਤੇ ਸੰਤ ਜਰਨੈਸੋ ਅਤੇ ਬਾਕੀ ਜਿਹੜੇ ਟੌੜਾ ਜਿਹੜੇ ਧਾਰਮਿਕ ਲੀਡਰ ਬਾਦਲ ਬੁਦਲ ਤਾਂ ਨਹੀਂ ਸੀਗੇ ਉੱਥੇ, ਇਹਨਾਂ ਸਾਰਿਆਂ ਨੇ ਇਕੱਠੀ ਸਹੁੰ ਖਾਧੀ ਇੱਕੇ ਦਿਨ, ਅਸੀਂ ਅਕਾਲ ਤਖ਼ਤ ਨੂੰ ਸਾਨੂੰ ਖੜਵਾਂਗੇ, ਇਹ ਉਹ ਕਰਾਂਗੇ, ਆਹ ਕਰਾਂਗੇ, ਇੱਦਾਂ ਕਰਕੇ ਜੋ ਵੀ ਵਿੱਚ ਹੁੰਦੇ ਅੱਖਰ ਲਿਖੇ ਸੀ ਉਹ ਫੜ ਕੇ ਹੱਥ 'ਚ ਫੜਾਏ, ਕਈਆਂ ਨੂੰ ਉਹ ਫੜ ਕੇ ਪੜ੍ਹਦੇ ਸਨ, ਅਸੀਂ ਅੱਖੀ ਦੇਖਿਆ ਲੋ। ਇਹ ਮਤਲਬ ਇਹ ਉੱਥੇ ਮਤਲਬ ਇੱਕ ਘਟਨਾ ਜਿਹੜੀ ਸੀ, ਨਹੀਂ ਪੈਰਲਰ ਤੁਹਾਡੇ ਬਾਬਾ ਜਰਨੈਲ ਸਿੰਘ ਦੇ ਕਿਉਂ ਖੜੇ ਕਰਦੇ ਰਹੇ ਹੈ ਇਹਨਾਂ ਨੂੰ, ਲੋਕ ਮਰਨ ਲਈ ਆਉਂਦੇ ਆ ਉੱਥੇ ਮਰਨ ਲਈ ਜਾਂਦੇ, ਸਾਡੇ ਲਈ ਕਿਉਂ ਨਹੀਂ ਆਉਣਗੇ, ਹਾਂ ਸਾਡੇ ਲਈ ਆਉਣਗੇ ਵੀ ਅਸੀਂ ਕਹਾਂਗੇ ਅਸੀਂ ਰਾਖੀ ਕਰਾਂਗੇ ਹਰਿਮੰਦਰ ਸਾਹਿਬ ਦੀ, ਕਹਿੰਦੇ ਬਾਬਾ ਤਗੜੀ ਰਾਖੀ ਕਰਾਂਗੇ, ਸਰੂਪੇ ਕਹਿੰਦੇ ਬਾਬਾ ਚੋਖੇ ਬੰਦੇ ਲੈ ਗਏ ਸੀ, ਸਰੂਪੋ ਨਹੀਂ ਜੀ ਇੱਥੇ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਪਾਉਂਦੇ ਸੀ, ਅਰਦਾਸਾਂ ਹੁੰਦੀਆਂ ਸੀ ਕਹਿੰਦੇ ਰੋਜ਼ ਕੰਪਲੈਕਸ ਦੇ ਸਾਹਮਣੇ ਭਰ ਜਾਣਾ ਜਿੰਨਾ ਸਾਰਾ ਉਹ ਖੜਾ ਹੋਣਾ, ਅਤੇ ਫਿਰ ਅਕਾਲ ਤਖ਼ਤ ਨੇ ਉੱਤੋਂ ਖੜ ਕੇ ਬੋਲਣਾ ਅਤੇ ਲੋਕਾਂ ਨੇ ਮਗਰ ਬੋਲਣਾ, ਉਹਨੇ ਉੱਤੋਂ ਜਿਹੜੇ ਸ਼ਬਦ ਬੋਲਣੇ ਉਹਨੇ ਥੱਲੇ ਪਬਲਿਕ, ਪਹਿਲੇ ਦਿਨ ਤਾਂ ਇਹ ਜਿਹਨਾਂ ਦਾ ਮੈਂ ਨਾਂ ਲਿਆ ਇਹ ਪਬਲਿਕ ਸਾਰੀ ਬੋਲੀ, ਠੀਕ ਹੈ, ਫਿਰ ਰੋਜ਼ ਮਤਲਬ ਕਿ ਜਿੰਨੇ ਕੁ ਦਿਨ ਟਾਈਮ ਦੇਣਾ ਫਲਾਣੇ ਦਿਨ ਫਿਰ ਸਹੁੰ ਹੋਏਗੀ, ਉਸ ਦਿਨ ਫਿਰ ਪਬਲਿਕ ਭਰੀ ਹੋਣੀ ਉੱਥੇ, ਉਹ ਬੋਲਣਾ, ਉਹ ਇਹਨਾਂ ਨੂੰ ਇਹ ਸੀ ਵੀ ਇਸ ਢੰਗ ਨਾਲ ਸਭ ਲੋਕ ਇਸ ਤਰ੍ਹਾਂ ਆਉਣਗੇ, ਪਰ ਉਹ ਮਤਲਬ ਕਿ ਕਈ ਗੱਲਾਂ ਐਸੀਆਂ ਹੁੰਦੀਆਂ ਵੀ ਸਹੁੰ ਇੱਕ
ਚੰਗੇ ਇਨਸਾਨ ਦੀ ਕੁਛ ਹੋਰ ਤਰ੍ਹਾਂ ਦੀ ਹੁੰਦੀ ਹੁੰਦੀ ਹੈ, ਜ਼ਬਾਨ ਹੀ ਬੜੀ ਵੱਡੀ ਹੁੰਦੀ ਹੈ ਅਤੇ ਝੂਠੇ ਦੀ ਸਹੁੰ ਵੀ ਕੁਛ ਨਹੀਂ ਰੱਖਦੀ, ਬਿਲਕੁਲ ਬਿਲਕੁਲ ਮੈਂ ਨਹੀਂ ਰੱਖਦੀ ਗੱਲ ਅਸਲ 'ਚ ਇਹ ਹੈ, ਅਕਾਲੀ ਦਲ 'ਚ ਬਹੁਤ ਵਧੀਆ ਬੰਦੇ ਹੁੰਦੇ ਸਨ ਉਦੋਂ, ਅੱਜ ਵਰਗੇ ਨਹੀਂ ਸਨ, ਵਿਰਲੇ ਵਿਰਲੇ ਮਾੜੇ ਵੀ ਹੈਗੇ ਸਨ, ਪਰ ਹੁਣ ਵਿਰਲਾ ਚੰਗਾ ਹੈ, ਵਿਰਲੇ ਚੰਗੇ ਘੱਟ ਨੇ ਦੂਜੇ ਜ਼ਿਆਦਾ ਹੋ ਗਏ, ਉਦੋਂ ਮਾੜਾ ਮੋਟ ਵਿਰਲੇ ਮਾੜੇ ਸੀ ਚੰਗੇ ਜ਼ਿਆਦਾ, ਚੰਗੇ ਜ਼ਿਆਦਾ ਸੀ, ਕਈ ਮਜਬੂਰੀਆਂ ਬਸ ਵੀ ਸਨ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਰੱਸੇ ਨਹੀਂ ਬੰਨ ਸਕਦੇ, ਹੁਣ ਤਲਵੰਡੀ ਹੈ ਬੜੇ ਵਧੀਆ ਗੁਰਸਿੱਖ ਸਨ, ਤੁਲਸੀ ਬਹੁਤ ਵਧੀਆ ਗੁਰਸਿੱਖ ਸਨ, ਕਿਵੇਂ ਕਿੱਧਰ ਤੱਕ ਹੋ ਗਏ ਇਹਨਾਂ ਨੂੰ, ਜਗਦਰ ਜਗਦੇਵ ਸਿੰਘ ਤਲਵੰਡੀ, ਹਾਂ ਵਧੀਆ ਬੰਦੇ ਸਨ, ਕੌਮ ਲਈ ਲੜਨ ਘੁਲਣ ਵਾਲੇ ਸਨ, ਤਲਵੰਡੀ ਨੇ ਬਾਬਾ ਜਗਿੰਦਰ ਸਿੰਘ ਨੂੰ ਪ੍ਰਧਾਨ ਮੰਨਿਆ ਨਾਲ ਰਿਹਾ, ਫਿਰ ਉਹਨੇ ਆਪਣਾ ਦਫ਼ਤਰ ਦੇ ਛੱਡਿਆ, ਫੈਡਰੇਸ਼ਨ ਦਾ ਦਫ਼ਤਰ ਉੱਥੇ 84 ਤੋਂ ਬਾਅਦ ਉਹਨੇ ਆਪਦੇ ਦਫ਼ਤਰ 'ਚ ਬਣਾਇਆ, 84 ਤੋਂ ਬਾਅਦ ਤੁਸੀਂ ਦੇਖੋ 84 ਦੀ ਘਟਨਾ ਤੋਂ ਬਾਅਦ ਦਫ਼ਤਰ ਦਾ ਮਤਲਬ ਕਿ ਉਹਨੇ ਆਪਣੇ ਦਫ਼ਤਰ 'ਚ ਦੇਣਾ, ਕਿਉਂਕਿ ਕਮੇਟੀ ਤਾਂ ਦਿੰਦੀ ਨਹੀਂ ਸੀ, ਜਾਂ ਲੌਂਗੋਲ ਤੋਂ ਬਗੈਰ ਕਿਵੇਂ ਆਗਿਆ ਤੋਂ ਬਗੈਰ ਦੇ ਦੇਣਗੇ, ਜਾਂ ਬਰਨਾਲੇ ਦੀ ਆਗਿਆ ਬਗੈਰ ਕਿਵੇਂ ਦੇ ਦੇਣਗੇ, ਤਲਵੰਡੀ ਦਫ਼ਤਰ ਦੇ ਕੇ ਬੈਠਾ, ਹੁਣ ਕਿੱਧਰ ਤੱਕ ਹੋ ਗਏ ਤੁਸੀਂ, ਸੋ ਇਹ ਸਾਰੇ ਹਾਂ ਜ਼ਬਾਨ ਦੇ ਹੁੰਦੇ ਕੌੜਾ ਸੀ, ਇਹਦੇ ਵਿੱਚ ਕੋਈ ਸੱਚ ਨਹੀਂ ਸ਼ੱਕ ਨਹੀਂ ਹੈਗਾ, ਪਰ ਬਹੁਤ ਸਾਰੀਆਂ ਘਟਨਾਵਾਂ ਐਸੀ, ਬਾਬਾ ਜਰਨੈਲ ਸਿੰਘ ਨੇ ਤਾਂ ਉਹ ਸਾਦਾ ਕਰਕੇ ਬੋਲਦਾ ਹੁੰਦਾ ਸੀ, ਉਹ ਜੋ ਉਹ ਵੱਖਰੀਆਂ ਚੀਜ਼ਾਂ ਨੇ, ਕਿਸੇ ਨੂੰ ਮਤਲਬ ਉਹ ਸਾਦਾ ਕਹਿ ਦੇਣਾ, ਇਹ ਕਹਿ ਦੇਣਾ, ਇਹ ਵੀ ਇੱਕ ਮਤਲਬ ਕਿ ਜਾਣੀ ਕਿ ਝੂਠੀ ਸ਼ੋਹਰਤ ਨਹੀਂ ਕਰਨੀ, ਹਾਂ ਇਹਦੇ ਪਿੱਛੇ ਵੀ ਇੱਕ ਕਾਰਨ ਹੈ, ਇਹ ਸਾਰੀਆਂ ਘਟਨਾਵਾਂ ਜਿਹੜੀਆਂ ਘਟਨਾ ਦਰ ਘਟਨਾ ਵਾਪਰਦੀਆਂ ਰਹੀਆਂ, ਵਾਪਰਦੀਆਂ ਰਹੀਆਂ ਅਤੇ 84 ਆ ਗਈ ਜੀ, ਬਿਲਕੁਲ ਜੀ ਬਿਲਕੁਲ, ਮੈਂ ਇੱਥੇ ਚਾਹਵਾਂਗਾ ਅੱਜ ਵਿਸ਼ੇ ਨੂੰ ਫਿਰ ਸੰਕੋਚ ਲਈਏ ਆਪਾਂ, ਅਤੇ ਦਰਸ਼ਕੋ ਦੱਸਦੇ ਆ ਜਾਣਕਾਰੀ ਦੇ ਦਿਆਂ, ਇਹ ਸਨ ਭਾਈ ਸਾਹਿਬ ਭਾਈ ਮੁਕਮ ਸਿੰਘ ਜੀ, ਪੰਥਕ ਆਗੂ, ਬੜੇ ਸੋਹਣੇ ਸੁਚੱਜੇ ਢੰਗ ਨਾਲ ਜੋ 84 ਬਾਰੇ ਜਾਣਕਾਰੀਆਂ ਮਿਲ ਰਹੀਆਂ ਨੇ, ਮੈਨੂੰ ਲੱਗਦਾ ਵੀ ਜੇ 5-7-10 ਇੰਟਰਵਿਊ ਆਪਾਂ ਸੁਣਦੇ ਹਾਂ ਤਾਂ ਸ਼ਾਇਦ ਕਾਫੀ ਹੱਦ ਤੱਕ ਨੇੜੇ ਲੱਗ ਜਾਵਾਂਗੇ ਕਿ 84 ਕਿਉਂ ਵਾਪਰਿਆ, ਕੀ ਹੋਇਆ, ਵਾਪਰਨ ਦਾ ਮੇਨ ਕਾਰਨ ਕੀ ਸੀ, ਕਿਉਂ ਸਰਕਾਰ ਨੂੰ ਐਡੀ ਵੱਡੀ ਸ਼ਕਤੀ ਇੱਥੇ ਲਾਉਣੀ ਪਈ। ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗਾ ਇਹਨਾਂ ਮੁੱਦਿਆਂ ਨੂੰ ਅੱਗੇ ਲੈ ਕੇ ਜਾਂਦਾ ਹੋਇਆ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।